ਕਿੰਨਾ ਮੈਨੂੰ ਇਉਂ ਲੱਗਦਾ ਵੀ ਅਸਲ ਵਿੱਚ ਸਟੂਡੈਂਟ ਜਾਂ ਬੱਚਿਆਂ ਦੇ ਸਮਝਣ ਨਾਲੋਂ ਵੀ ਵੱਧ ਪੈਰੈਂਟਸ ਦੇ ਸਮਝਣ ਵਾਲੀ ਗੱਲ ਹੈ। ਦੇਖੋ ਇੱਕ ਸਟੂਡੈਂਟ ਲਈ, ਇੱਕ ਬੱਚੇ ਲਈ ਤੇ ਵੱਡੀ ਗੱਲ ਹੈ ਨਾ ਕਿ ਦੂਸਰੇ ਕੀ ਲੈ ਕੇ ਆਏ ਨੇ ਤੇ ਮੈਂ ਕੀ ਲੈ ਕੇ ਆਇਆ, ਤੇ ਜੇ ਮੈਂ ਆਪਣੀ ਇਸ ਤਰ੍ਹਾਂ ਦੀ ਚੀਜ਼ ਕੱਢ ਕੇ ਖਾਊਂਗਾ ਤੇ ਦੂਸਰੇ ਮੇਰੇ ਬਾਰੇ ਕੀ ਸੋਚਣਗੇ, ਹੈ ਨਾ। ਇਸ ਚੀਜ਼ ਨੂੰ ਪੈਰੈਂਟਸ ਸ਼ਾਇਦ ਨਹੀਂ ਰਿਲੇਟ ਕਰਦੇ ਇਹਦੇ ਨਾਲ। ਬੱਚੇ ਆਪਣੇ ਸਟੂਡੈਂਟਸ ਨੇ ਜਿਹੜੇ ਓਨਟੇਰੀਓ ਦੇ ਸਕੂਲ ਸਟੂਡੈਂਟਸ, ਉਹ ਆਪਣੇ ਨਵੇਂ ਸੈਸ਼ਨ 'ਚ ਦਾਖਲ ਹੋ ਰਹੇ ਨੇ, ਵਾਪਸ ਸਕੂਲਾਂ 'ਚ ਜਾ ਰਹੇ ਨੇ। ਬੈਕ ਟੂ ਸਕੂਲ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ। ਬਹੁਤ ਸਾਰੀ ਗੱਲਬਾਤ ਪਹਿਲਾਂ ਵੀ ਅਸੀਂ ਕੀਤੀ ਹੈ ਅਤੇ ਅੱਜ ਇਸੇ ਨੂੰ ਜਾਰੀ ਰੱਖਦੇ ਹੋਏ ਅਸੀਂ ਹੋਰ ਗੱਲਬਾਤ ਕਰਾਂਗੇ ਕਿ ਜਦੋਂ ਨਵਾਂ ਸਕੂਲ ਸ਼ੁਰੂ ਹੁੰਦਾ ਤਾਂ ਸਟੂਡੈਂਟਸ ਦੇ ਪੱਖ ਤੋਂ, ਟੀਚਰਸ ਦੇ ਪੱਖ ਤੋਂ, ਪੈਰੈਂਟਸ ਦੇ ਪੱਖ ਤੋਂ ਬਹੁਤ ਸਾਰੀਆਂ ਨਵੀਆਂ ਸਿਚੁਏਸ਼ਨਸ ਹੋ ਸਕਦੀਆਂ, ਨਵੀਂ ਤਰ੍ਹਾਂ ਦੇ ਚੈਲੰਜਸ ਹੋ ਸਕਦੇ, ਨਵੀਂ ਤਰ੍ਹਾਂ ਦਾ ਪ੍ਰੈਸ਼ਰ ਦਿਮਾਗ ਦੇ ਉੱਤੇ ਹੋ ਸਕਦਾ, ਸਟਰੈਸ ਹੋ ਸਕਦਾ। ਸੋ ਕੀ ਹੋ ਸਕਦਾ ਹੈ, ਉਹਨਾਂ ਨਾਲ ਕਿਵੇਂ ਡੀਲ ਕਰਨਾ, ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। ਅਤੇ ਸਾਡੇ ਨਾਲ ਨਿਮਰਤ ਗਿੱਲ ਨੇ ਜਿਹੜੇ ਕਿ ਐਜੂਕੇਸ਼ਨ ਸੈਕਟਰ ਨਾਲ ਜੁੜੇ ਨੇ, ਆਪਣੇ ਇਹ ਪਰਸਨਲ ਐਕਸਪੀਰੀਅੰਸ 'ਚੋਂ ਵੀ ਬੋਲਣਗੇ ਅਤੇ ਨਾਲ ਇੱਕ ਇਸ ਸੈਕਟਰ ਨਾਲ ਜਿਹੜੇ ਜੁੜੇ ਹੋਏ ਇੱਕ ਪ੍ਰੋਫੈਸ਼ਨਲ ਦੇ ਤੌਰ ਦੇ ਉੱਤੇ ਆਪਣੀ ਰਾਏ ਦੇਣਗੇ। ਬ੍ਰੇਨਰ ਟਿਊਟਰਿੰਗ ਨਾਲ ਇਹ ਜੁੜੇ ਨੇ ਅਤੇ ਇਹਨਾਂ ਦਾ ਰੋਜ਼ ਦਾ ਵਾਹ ਹੈ ਸਟੂਡੈਂਟਸ ਨਾਲ, ਪੈਰੈਂਟਸ ਨਾਲ, ਅਤੇ ਉਹਦੇ 'ਚੋਂ ਬਹੁਤ ਕੁਛ ਇਹਨਾਂ ਨੇ ਅਬਜ਼ਰਵ ਕੀਤਾ। ਉਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਨਿਮਰਤ, ਗੁੱਡ ਮੋਰਨਿੰਗ। Good morning, Shamil ji and the listeners of Red FM. Thank you for having me. ਅਤੇ ਜਦੋਂ ਸਕੂਲ ਨਵਾਂ ਤੁਸੀਂ ਵਕੇਸ਼ਨ ਤੋਂ ਬਾਅਦ ਜਾਣਾ, ਜਿਨ੍ਹਾਂ ਨੇ ਤਾਂ ਪਹਿਲੀ ਵਾਰ ਜਾਣਾ ਉਹਨਾਂ ਦੇ ਤਾਂ ਚੈਲੰਜਸ ਹੁੰਦੇ ਨੇ, ਜਿਨ੍ਹਾਂ ਨੇ ਜਿਹੜੇ ਜਾ ਵੀ ਰਹੇ ਨੇ ਸਟੂਡੈਂਟ, ਉਹਨਾਂ ਲਈ ਵੀ ਕਿਉਂਕਿ ਬ੍ਰੇਕ 2 ਮਹੀਨੇ ਦੀ ਹੋ ਜਾਂਦੀ ਅਤੇ ਬਹੁਤ ਸਾਰਾ ਕੁਛ ਭੁੱਲ ਜਾਂਦੇ ਨੇ। ਅਤੇ ਉਹਦੇ ਕਈਆਂ ਨੇ ਫਿਰ ਨਵੇਂ ਗਰੁੱਪ ਜਾਣਾ ਹੁੰਦਾ, ਨਵੀਂ ਕਲਾਸ ਜਾਣਾ ਹੁੰਦਾ, ਬਿਲਕੁਲ, ਅਤੇ ਉਹ ਥੋੜ੍ਹਾ ਜਿਹਾ ਚੈਲੰਜਿੰਗ ਹੁੰਦਾ। ਇੱਕ ਉਹਦੇ ਕਈ ਪੱਖ ਨੇ, ਆਪਾਂ ਇੱਕ ਕਰਕੇ ਗੱਲ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਸਟੂਡੈਂਟ ਦੇ ਪੱਖ ਤੋਂ, ਜਦੋਂ ਤੁਸੀਂ ਜਾਂਦੇ ਹੋ ਵਕੇਸ਼ਨ ਤੋਂ ਬਾਅਦ, ਤਾਂ ਉਹਦੇ 'ਚ ਬੇਸ਼ੱਕ ਤੁਸੀਂ ਸਕੂਲ ਨਾਂ ਵੀ ਚੇਂਜ ਕੀਤਾ ਹੋਇਆ, ਕਈਆਂ ਨੇ ਸਕੂਲ ਵੀ ਚੇਂਜ ਕੀਤਾ ਹੋ ਸਕਦਾ, ਸਟੂਡੈਂਟ ਦੇ ਮਨ ਦੇ ਵਿੱਚ ਵੀ ਬਹੁਤ ਸਾਰੇ ਜਿਹੜਾ ਸਟਰੈਸ ਇੱਕ ਹੁੰਦਾ, ਹੋ ਸਕਦਾ ਉਹ ਉਹਨੂੰ ਐਕਸਪ੍ਰੈਸ ਕਰ ਸਕੇ। ਅਤੇ ਕਿਉਂਕਿ ਕਈ ਵਾਰ ਬੱਚੇ ਨਹੀਂ ਕਰ ਸਕਦੇ ਆਪਣੀ ਪੂਰੀ ਗੱਲ, ਪਰ ਉਹ ਕਿਤੇ ਨਾ ਕਿਤੇ ਅੰਦਰ ਚੱਲ ਰਿਹਾ ਹੁੰਦਾ, ਅਤੇ ਕਈ ਵਾਰ ਹੋ ਸਕਦਾ ਪੈਰੈਂਟਸ ਵੀ ਉਹਨੂੰ ਨਾ ਸਮਝਦੇ ਹੋਣ। ਬਿਲਕੁਲ। ਅਤੇ ਤੁਸੀਂ ਕੀ ਸਮਝਦੇ ਹੋ ਕਿ ਵੀ ਕਿਸ ਤਰ੍ਹਾਂ ਦੇ ਸਟੂਡੈਂਟ ਦੇ ਮਨ 'ਚ ਕੀ ਚੱਲ ਰਿਹਾ ਹੁੰਦਾ, ਜਿਹੜਾ ਹੋ ਸਕਦਾ ਦੂਸਰਿਆਂ ਨੂੰ ਨਾ ਪਤਾ ਲੱਗਦਾ ਹੋਏ? ਰਾਈਟ। ਸੋ ਆਈ ਥਿੰਕ ਜਦੋਂ 2 ਮਹੀਨਿਆਂ ਬਾਅਦ, 2 ਮਹੀਨੇ ਕਹਿਣ ਨੂੰ ਥੋੜ੍ਹਾ ਟਾਈਮ ਲੱਗਦਾ, ਪਰ ਜਦੋਂ ਵੇਕੇਸ਼ਨ ਤੋਂ ਬਾਅਦ ਬੱਚੇ ਸਕੂਲ ਵਾਪਸ ਜਾਂਦੇ ਆ, ਉਹਨਾਂ ਨੂੰ ਹੁੰਦਾ ਕਿ ਸਾਨੂੰ ਸਾਰਾ ਕੁਛ ਯਾਦ ਆ ਜਿਹੜਾ ਅਸੀਂ ਪਹਿਲਾਂ ਪੜ੍ਹਿਆ ਸੀਗਾ। ਰਿਟੈਂਸ਼ਨ ਐਕੈਡੈਮਿਕਲੀ ਜੇ ਆਪਾਂ ਗੱਲ ਕਰੀਏ ਤਾਂ ਸਪੈਸ਼ਲੀ ਆਪਣੇ ਜਿਹੜੇ ਸਾਊਥ ਏਸ਼ੀਅਨ ਕਮਿਊਨਿਟੀਜ਼ ਨੇ, ਆਪਣੇ ਪੇਰੈਂਟਸ ਐਕਸਪੈਕਟ ਕਰਦੇ ਆ ਵੀ ਤੁਸੀਂ ਰਾਈਟ ਅਵੇ ਤੁਹਾਨੂੰ ਨੈਕਸਟ ਗ੍ਰੇਡ ਦਾ ਆਉਣਾ ਚਾਹੀਦਾ ਸਾਰਾ ਕੁਛ, ਔਰ ਯੂ ਸ਼ੁੱਡ ਬੀ ਜਸਟ ਪ੍ਰੀਪੇਅਰਡ, ਰਾਈਟ। ਐਂਡ ਆਈ ਥਿੰਕ ਮੈਂ ਪਰਸਨਲੀ ਵੀ ਰਿਲੇਟ ਕਰਦੀ ਹਾਂ ਇਹਦੇ ਨਾਲ, ਬਿਕਾਜ਼ ਓਬਵੀਅਸਲੀ ਪੇਰੈਂਟਸ ਵੱਲੋਂ ਤਾਂ ਉਹਨਾਂ ਨੇ ਐਕਸਪੈਕਟ ਕਰਨਾ ਹੀ ਆ ਕਿ ਸਾਡੇ ਬੱਚੇ ਐਕਸੈਲ ਕਰਨ, ਸਾਡੇ ਬੱਚੇ ਵਧੀਆ ਕਰਨ ਇਸ ਆਪਣੇ ਸਕੂਲ ਦੇ ਫੀਲਡ ਵਿੱਚ। ਅਤੇ ਬੱਚਿਆਂ ਨੂੰ ਇੱਦਾਂ ਹੋ ਜਾਂਦਾ ਵੀ ਐਮ ਆਈ ਨਾਟ ਗੁੱਡ ਇਨਫ, ਜੇ ਉਹਨਾਂ ਨੂੰ ਲੱਗਦਾ ਕਿ ਮੈਨੂੰ ਕੁਛ ਯਾਦ ਨਹੀਂ ਹੈਗਾ, ਜਾਂ ਬਿਕਾਜ਼ ਉਹਨਾਂ ਦਾ ਪੜ੍ਹਾਈ ਨਾਲ ਆਲਮੋਸਟ ਲਿੰਕ ਟੁੱਟ ਜਾਂਦਾ ਵਿਦਇਨ ਦ 2 months, ਕਿਉਂਕਿ ਆਪਣਾ ਸਕੈਜੂਲ ਆਪ ਡਿਸਾਈਡ ਕਰਦੇ ਆ। ਦੇ ਕਾਈਂਡ ਆਫ ਆਰ ਜਸਟ ਫਰੀ ਬੇਸਿਕਲੀ, ਉਹ ਨਹੀਂ ਇੰਨਾ ਐਕੈਡੈਮਿਕਸ ਨਾਲ ਜੁੜ ਪਾਉਂਦੇ। ਸੋ ਜਦੋਂ ਬੈਕ ਟੂ ਸਕੂਲ ਜਾਂਦੇ ਉਹਨਾਂ ਨੂੰ ਲੱਗਦਾ ਕਿ am I going to be able to do what my parents expect me to do? Am I going to be able to do what my teachers expect me to do? ਅਤੇ ਉਸ ਚੀਜ਼ ਨਾਲ ਉਹਨਾਂ ਨੂੰ ਓਬਵੀਅਸਲੀ ਸਟਰੈਸ ਹੋ ਜਾਂਦਾ। ਉਹਨਾਂ ਨੂੰ ਲੱਗਦਾ ਕਿ ਕਿਤੇ ਮੈਂ ਪਿੱਛੇ ਨਾ ਰਹਿ ਜਾਵਾਂ, ਮੈਂ ਕਿਸੇ ਤੋਂ ਗਲਤ ਨਾ ਸੁਣਾ। ਐਂਡ ਆਈ ਥਿੰਕ ਉਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਆਪਾਂ ਹਾਈਲਾਈਟ ਕਰੀਏ ਅਤੇ ਆਪਾਂ ਉਹਨਾਂ ਬਾਰੇ ਗੱਲ ਕਰੀਏ। ਅਤੇ ਮਤਲਬ ਸਭ ਤੋਂ ਜ਼ਿਆਦਾ ਮੈਂ ਦੇਖਿਆ ਜੋ ਸਟਰੈਸਫੁਲ ਹੁੰਦਾ ਉਹ ਜਿਹੜੇ ਫਸਟ ਟਾਈਮ ਜਾਣਾ ਹੁੰਦਾ ਜਿਹਨਾਂ ਨੇ ਸਕੂਲ। ਬਿਲਕੁਲ। ਉਹ ਅਤੇ ਉਹਦਾ ਤਾਂ ਮਤਲਬ ਮਾਂ ਪਿਓ ਨੂੰ ਵੀ ਪੂਰੀ ਟੈਨਸ਼ਨ ਹੁੰਦੀ ਹੈ। ਹਾਂਜੀ। ਅਤੇ ਇੱਕ ਛੋਟਾ ਬੱਚਾ ਉਹਦੇ ਲਈ ਤਾਂ ਹੈ ਹੀ ਬਹੁਤ ਵੱਡੀ ਚੇਂਜ ਇਹ। ਬਿਲਕੁਲ, ਕਿਉਂਕਿ ਸਕੂਲ ਜਾਣਾ ਤੁਸੀਂ ਪੂਰੀ ਰੂਟੀਨ ਵਿੱਚ ਢਲਣਾ, ਰਾਈਟ। ਤੁਸੀਂ ਬੱਚੇ ਨੇ ਸਾਰਾ ਕੁਛ ਦੇਖਣਾ, ਇੱਕ 7 to 8 hours ਦਾ ਜਿਹੜਾ ਸਕੂਲ ਹੁੰਦਾ ਉਹਦੇ ਵਿੱਚ ਦੇਖਣਾ ਕਿ ਓਕੇ ਮੈਂ ਕਿਹੜੀਆਂ ਚੀਜ਼ਾਂ ਨੂੰ ਕਿਵੇਂ ਪਲਾਨ ਕਰਾਂ। ਮੇਰੇ ਟੈਸਟ ਵੀ ਹੋਣੇ ਆ, ਕੁਇਜ਼ਸ ਵੀ ਹੋਣੇ ਆ, ਮੈਨੂੰ ਕੁਇਜ਼ ਵੀ ਕੀਤਾ ਜਾਣਾ, ਮੈਂ ਕੀ ਪੜ੍ਹਿਆ, ਕੀ ਲਿਖਣਾ ਐਂਡ ਸਟੱਫ ਲਾਈਕ ਦੈਟ। ਸੋ ਆਈ ਥਿੰਕ ਜਿਹੜਾ ਸਪੈਸ਼ਲੀ ਜਿਹੜਾ ਪਹਿਲੀ ਵਾਰੀ ਜਾਂਦਾ ਉਹਨੂੰ ਹੁੰਦਾ ਕਿ ਮੈਂ ਫਿਟ ਇਨ ਕਿਵੇਂ ਕਰਾਂ। ਆਈ ਹੈਵ ਟੂ ਆਲਸੋ ਮੇਕ ਫਰੈਂਡਸ, ਆਈ ਆਲਸੋ ਹੈਵ ਟੂ ਬੀ ਸੋਸ਼ਲ, ਕਿਉਂਕਿ ਜਿਹੜਾ ਕੈਨੇਡੀਅਨ ਕਲਚਰ ਆ ਇਟਸ ਨਾਟ ਜਸਟ ਅਬਾਊਟ ਐਕੈਡੈਮਿਕਸ, ਇਟਸ ਅਬਾਊਟ ਸੋਸ਼ਲਾਈਜ਼ਿੰਗ, ਇਟਸ ਆਲਸੋ ਅਬਾਊਟ ਮੇਕਿੰਗ ਫਰੈਂਡਸ।
it's also about staying, you know, physically fit. So I think teachers ਉਹਨਾਂ ਚੀਜ਼ਾਂ 'ਤੇ ਵੀ ਬਹੁਤ ਸਟ੍ਰੈਸ ਕਰਦੇ ਆ. ਸੋ ਜਿਹੜਾ ਨਵਾਂ ਬੱਚਾ ਜਾ ਰਿਹਾ ਉਹਨੂੰ ਹੁੰਦਾ ਕਿ how am I going to be able to fit in everything, ਜਾਂ ਫਿਰ ਮੈਨੂੰ ਕੁਛ changes ਆਪਦੇ 'ਚ ਕਰਨੀਆਂ ਚਾਹੀਦੀਆਂ ਨੇ, or how should I cope. ਸੋ ਆਈ ਥਿੰਕ ਉਹਦੇ ਵਿੱਚ ਪੇਰੈਂਟਸ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਕਿ ਤੁਸੀਂ ਮੇਕ ਸ਼ੋਰ ਕਰੋ ਕਿ ਤੁਹਾਡੇ ਬੱਚੇ ਤੁਹਾਡੇ ਨਾਲ ਗੱਲ ਕਰਨ, they at least speak up to you, they talk to you, you know, they tell you what's going on in their minds. So I think that's really, really important. ਅੱਛਾ, ਇਹਦੇ 'ਚ ਇੱਕ ਮੈਂ ਹੋਰ ਚੀਜ਼ ਵੀ ਮਹਿਸੂਸ ਕਰਦਾ, ਜਦੋਂ ਆਪਾਂ ਗੱਲਾਂ ਕਰਦੇ ਹਾਂ ਆਪਾਂ ਜਨਰਲਾਈਜ਼ ਗੱਲਾਂ ਕਰਦੇ ਹਾਂ, ਹੈ ਨਾ, ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਵੀ ਸਾਰੇ ਸਟੂਡੈਂਟਸ ਇੱਕੋ ਨੇ, ਪਰ ਇਹ ਵੀ ਰਿਐਲਿਟੀ ਹੈ ਕਿ ਕਈ ਸਟੂਡੈਂਟ ਬਹੁਤ ਮਤਲਬ ਸੰਗਾਊ ਹੁੰਦੇ ਨੇ, ਬਹੁਤ ਇੰਟਰੋਵਰਟ ਨੇ, ਥੋੜ੍ਹਾ ਮਤਲਬ ਘੱਟ ਕੌਨਫੀਡੈਂਸ ਨਾਲ ਗੱਲ ਕਰਦੇ ਨੇ, ਕਈ ਟੋਟਲੀ ਅਪੋਜ਼ਿਟ ਦੇ ਹੁੰਦੇ ਨੇ. ਸੋ ਇਸ ਕਰਕੇ ਕੋਈ ਇੱਕੋ ਤਰ੍ਹਾਂ ਦੀ ਵੀ ਜਿਹੜੀ ਅਪਰੋਚ ਨਹੀਂ ਲਈ ਜਾ ਸਕਦੀ ਸਾਰਿਆਂ ਵਾਸਤੇ. ਕਈਆਂ ਲਈ ਹੋ ਸਕਦਾ ਕੋਈ ਵੀ ਪ੍ਰੋਬਲਮ ਨਾ ਹੋਏ ਨਵੇਂ ਗਰੁੱਪ 'ਚ ਜਾਣਾ, ਅਤੇ ਕਿਸੇ ਲਈ ਹੋ ਸਕਦਾ ਇਹ ਬਹੁਤ ਵੱਡਾ ਇੱਕ ਬੈਰੀਅਰ ਹੋਏ, ਬਹੁਤ ਵੱਡਾ ਇੱਕ ਚੈਲੰਜ ਹੋਏ. ਅਤੇ ਉਹਦੇ 'ਚ ਫਿਰ ਉਹਨਾਂ ਨੂੰ ਹੁਣ ਕਿਵੇਂ ਕਨਵੇ ਕੀਤਾ ਜਾਏ, ਕਿਵੇਂ ਉਹਦੇ ਲਈ ਤਿਆਰ ਕੀਤਾ ਜਾਏ? ਆਈ ਥਿੰਕ ਜੇ ਆਪਾਂ ਬੱਚੇ ਦੇ ਪਰਸਪੈਕਟਿਵ ਤੋਂ ਸੋਚਦੇ ਹਾਂ ਦੈਨ ਓਬਵੀਅਸਲੀ ਦੋ ਤਰ੍ਹਾਂ ਦੇ ਲੋਕ ਹੁੰਦੇ ਆ, ਇੰਟਰੋਵਰਟਸ ਹੁੰਦੇ ਆ, ਐਕਸਟਰੋਵਰਟਸ ਹੁੰਦੇ ਆ. ਜੇ ਮੈਂ ਪਰਸਨਲੀ ਬੋਲਾਂ, ਆਈ ਐਮ ਆਲਮੋਸਟ ਔਨ ਦ ਵਰਜ. ਮੈਨੂੰ ਪਤਾ ਮੈਂ ਆਪਦੇ ਆਪ ਨੂੰ, ਮੈਂ ਇੰਨੀ ਕੌਨਫੀਡੈਂਟਲੀ ਆਪਦੇ ਆਪ ਨੂੰ ਢਾਲ ਸਕਦੀ ਹਾਂ, ਮੈਂ ਨਵੇਂ ਫਰੈਂਡਸ ਬਣਾ ਲੂੰਗੀ, although I might not open up completely, but ਮੈਨੂੰ ਪਤਾ I will fit in. But at the same time I have also seen my friends struggle do that. ਅਤੇ ਉਹਨਾਂ ਨੂੰ ਲੱਗਦਾ ਕਿ you know ਕਿਤੇ ਸਾਡਾ ਅਸੀਂ ਕੁਛ ਗਲਤ ਇੰਪ੍ਰੈਸ਼ਨ ਨਾ ਦੇ ਦਈਏ ਜਾਂ ਫਿਰ ਅਸੀਂ ਨਹੀਂ ਗੱਲ ਕਰ ਸਕਦੇ, they just stay away. ਉਹਦੇ ਨਾਲ ਉਹਨਾਂ ਦੀ ਪਰਸਨਲ ਗਰੋਥ ਬਹੁਤ ਘੱਟ ਜਾਂਦੀ ਆ. ਅਤੇ ਓਬਵੀਅਸਲੀ ਜੇ ਆਪਾਂ ਐਜ਼ ਪੇਰੈਂਟਸ ਜਾਂ ਐਜ਼ ਟੀਚਰਸ ਬੱਚਿਆਂ ਨੂੰ ਸਮਝਾਉਂਦੇ ਹਾਂ ਕਿ ਯੂ ਆਰ ਡਿਫਰੈਂਟ, ਇਟਸ ਫਾਈਨ, ਤੁਸੀਂ ਇਹ ਨੋਰਮਲ ਆ, ਸਾਰੇ ਹਿਊਮਨ ਬੀਇੰਗਸ ਡਿਫਰੈਂਟ ਹੁੰਦੇ ਆ, ਰਾਦਰ ਦੈਨ ਆਪਾਂ ਕਹੀਏ ਕਿ ਤੁਹਾਡਾ ਲੈਵਲ ਅਤੇ ਤੁਹਾਡਾ ਲੈਵਲ ਸੇਮ ਹੋਣਾ ਚਾਹੀਦਾ. ਸੋ ਉਹਦੇ ਨਾਲ ਐਟਲੀਸਟ ਅ ਚਾਈਲਡ ਥਿੰਕਸ ਦੇ ਆਰ ਨੋਰਮਲ, they can express their feelings. ਤੇ ਉਹਨਾਂ ਨੂੰ ਲੱਗਦਾ ਕਿ yeah, I should be okay as long as I am myself. ਪਰ ਪ੍ਰੋਬਲਮ ਹੈ ਨਾ, ਇਹ ਕੋਈ ਇੰਨਾ ਈਜ਼ੀ ਕੰਮ ਨਹੀਂ ਹੈ. ਫਿਰ ਵੀ ਜਿਹੜੀ ਇੱਕ ਪਰਸਨੈਲਿਟੀ ਕਿਸੇ ਇਨਸਾਨ ਦੀ ਬਣੀ ਹੈ, ਉਹਨੂੰ ਤੁਸੀਂ ਕਿਸੇ ਬੱਚੇ ਨੂੰ ਜੇ ਤੁਸੀਂ ਸਮਝਾ ਵੀ ਦਓਗੇ, ਇਕੱਲਾ ਸਮਝਾਉਣ ਨਾਲ ਉਹਨੇ ਇਹ ਨਹੀਂ ਕਿ ਉਹਨੇ ਇੱਕਦਮ ਇਹ ਗੱਲ ਸਮਝ ਆ ਗਈ ਅਤੇ ਉਹਨੇ ਆਪਣੇ ਆਪ ਨੂੰ ਕੱਲ੍ਹ ਨੂੰ ਬਦਲ ਲੈਣਾ. ਆਈ ਥਿੰਕ ਇਹ ਪ੍ਰੋਸੈਸ ਆ, ਰਾਈਟ. ਇਹ ਸਾਰਾ ਸਕੂਲ ਈਅਰ ਹੀ ਚੱਲਦਾ, ਸਾਰਾ ਜਿਵੇਂ ਤੁਸੀਂ ਯੂ ਨੋ ਗ੍ਰੇਡ 1 to grade 12 ਤੱਕ ਜਾਂਦੇ ਹੋ, ਯੂਰ ਪਰਸਨੈਲਿਟੀ ਚੇਂਜਸ, ਤੁਹਾਡੇ 'ਚ ਗਰੁੱਪ ਇਨਫਲੂਐਂਸ ਵੀ ਹੁੰਦੇ ਆ, ਤੁਸੀਂ ਆਪਣੇ ਸਕੂਲ ਤੋਂ ਵੀ ਬਹੁਤ ਇਨਫਲੂਐਂਸ ਹੁੰਦੇ ਹੋ. ਇਹ ਚਾਈਲਡ ਦਾ ਇੱਕ ਪ੍ਰੋਗਰੈਸ ਚੱਲਦਾ ਰਹਿੰਦਾ, ਸਾਰਾ ਸਾਲ ਹੀ ਚੱਲਦਾ ਰਹਿੰਦਾ, ਸਾਰੇ ਯੂ ਨੋ ਜਿੰਨੇ ਟਾਈਮ ਉਹ ਸਕੂਲ ਵਿੱਚ ਨੇ, ਫਿਰ ਯੂਨੀਵਰਸਿਟੀ 'ਚ ਹੋ ਜਾਂਦੇ ਨੇ. ਸੋ ਆਈ ਥਿੰਕ ਇਕੱਲੇ ਸਮਝਾਉਣ ਨਾਲ ਡੈਫੀਨੇਟਲੀ ਨਹੀਂ ਹੁੰਦਾ, ਬਟ ਤੁਹਾਨੂੰ ਸਮਝਣਾ ਵੀ ਪੈਂਦਾ ਵੀ ਤੁਹਾਡਾ ਬੱਚਾ ਕਿੰਨਾ ਮੈਨੂੰ ਇਉਂ ਲੱਗਦਾ ਵੀ ਅਸਲ 'ਚ ਸਟੂਡੈਂਟ ਜਾਂ ਬੱਚਿਆਂ ਦੇ ਸਮਝਣ ਨਾਲੋਂ ਵੀ ਵੱਧ ਪੇਰੈਂਟਸ ਦੇ ਸਮਝਣ ਵਾਲੀ ਗੱਲ ਹੈ ਕਿ ਉਹਨਾਂ ਨੇ ਇਹ ਜਿਹੜਾ ਟਾਈਮ ਹੈ ਬੱਚਿਆਂ ਦਾ ਟਰਾਂਜ਼ੀਸ਼ਨ ਦਾ, ਸਕੂਲ ਪਹਿਲੀ ਵਾਰ ਜਾ ਰਹੇ ਹੋ, ਚਾਹੇ ਸਕੂਲ ਬਦਲ ਰਹੇ ਹੋ, ਚਾਹੇ ਨਵੇਂ ਗ੍ਰੇਡ 'ਚ ਜਾ ਰਹੇ ਹੋ, ਇਹ ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਟਰੈਸ ਚੱਲ ਰਹੇ ਹੁੰਦੇ ਆ. ਅਤੇ ਇਸ 'ਚ ਉਹਨੂੰ ਸਮਝ ਕੇ ਉਹਨਾਂ ਦੀ ਹੈਲਪ ਕਰਨੀ, ਇਹ ਪੇਰੈਂਟਸ ਦੀ ਅਸਲ 'ਚ ਸਮਝਣ ਵਾਲੀ ਗੱਲ ਹੈ. ਟਰੂ. As long as parents understand ਕਰਦੇ ਆ ਕਿ I have to be there for my child. I have to tell them ਵੀ ਕੀ ਸਹੀ ਆ ਕੀ ਗਲਤ ਆ, but at the same time understand from their perspective, ਕਿਉਂਕਿ parents mature ਨੇ ਜ਼ਿਆਦਾ, ਉਹਨਾਂ ਨੇ obviously ਉਮਰ ਦੇਖੀ ਆ, but ਫਿਰ ਵੀ ਉਹਨਾਂ ਨੂੰ ਹੋਣਾ ਚਾਹੀਦਾ ਕਿ ਅੱਜ ਕੱਲ੍ਹ ਦੇ ਐਸਪੈਸ਼ਲੀ ਜਨਰੇਸ਼ਨ ਜਿਹੜੀ ਆ ਉਹ ਥੋੜ੍ਹਾ ਜਿਹਾ ਪ੍ਰੈਕਟੀਕੈਲਿਟੀ ਵੱਲ ਜਾ ਰਹੀ ਆ ਵੀ ਯੂ ਨੋ they don't want to go into stereotypes ਵੀ ਹਾਂ ਸਾਰੇ ਸੇਮ ਹੋਣੇ ਚਾਹੀਦੇ ਆ, or you should be you know just like the other kids. ਬਟ ਜੇ ਪੇਰੈਂਟਸ ਅੰਡਰਸਟੈਂਡ ਕਰਦੇ ਆ ਵੀ ਨਹੀਂ, ਮਾਈ ਕਿਡ ਇਜ਼ ਜਸਟ ਮਾਈ ਕਿਡ, ਉਹਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਆਹ ਸਮਝਾਉਂਗੀ ਦੈਨ ਮੇਰਾ ਬੱਚਾ ਇੱਦਾਂ ਕਰੂਗਾ, ਬਟ ਐਟ ਦ ਸੇਮ ਟਾਈਮ ਮੈਂ ਨਾਲ ਵੀ ਰਵਾਂ, ਯੂ ਨੋ ਇਨ ਦ ਹੋਲ ਟ੍ਰਾਂਜ਼ਲੇਸ਼ਨ. ਜਦੋਂ ਬੱਚਾ ਪਹਿਲੇ ਦਿਨ ਆਉਂਦਾ, ਪੁੱਛੋ ਉਹਨੂੰ ਹਾਊ ਵਾਜ਼ ਯੂਰ ਸਕੂਲ, ਵਟ ਵੈਂਟ ਵੈਲ, ਵਟ ਡਿਡਨਟ ਗੋ ਸੋ ਵੈਲ, ਨੈਕਸਟ ਡੇ ਤੂੰ ਕੀ ਕਰ ਸਕਦਾ ਜ਼ਿਆਦਾ, ਵਟਸ ਯੂਰ ਹੋਮਵਰਕ. ਸਟੇਇੰਗ ਇਨਵੋਲਵਡ ਬਟ ਐਟ ਦ ਸੇਮ ਟਾਈਮ ਨੋਟ ਕੰਟਰੋਲਿੰਗ is a really big deal. ਕਈ ਵਾਰ ਆਪਾਂ ਨਾ ਆਪਣੇ ਐਕਸਪੀਰੀਅੰਸ ਤੋਂ ਸਮਝ, ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓ, ਜਦੋਂ ਕੁਝ ਸਾਲ ਪਹਿਲਾਂ ਜਦੋਂ ਤੁਸੀਂ ਸਕੂਲ 'ਚ ਸੀਗੇ, ਜਦੋਂ ਤੁਹਾਨੂੰ ਮਤਲਬ ਕਦੋਂ ਤੁਹਾਨੂੰ ਇਹ ਮਹਿਸੂਸ ਹੁੰਦਾ ਸੀ ਵੀ ਆਹ ਜਿਹੜੀ ਮੇਰੀ ਗੱਲ ਹੈ ਵੀ ਜੋ ਮੇਰੇ ਮਨ 'ਚ ਚੱਲ ਰਹੀ ਹੈ, ਵੀ ਮੇਰੇ ਪੇਰੈਂਟਸ ਨੇ ਗੱਲ ਸਮਝ ਨਹੀਂ ਰਹੇ, ਉਹ ਕੁਛ ਹੋਰ ਕਰਾਉਣ ਦੀ ਕੋਸ਼ਿਸ਼ ਕਰ ਰਹੇ, ਵੀ ਮੇਰੀ ਗੱਲ ਨਹੀਂ ਸਮਝ ਰਹੇ, ਕੁਛ ਇੱਦਾਂ ਦੇ ਤੁਹਾਨੂੰ ਯਾਦ ਆ ਰਿਹਾ? ਹਾਂਜੀ, of course. I think ਇਹ ਬਹੁਤ ਵਾਰੀ ਹੁੰਦਾ. This is a very, especially because I have been in a brown family, right? So ਮੈਨੂੰ ਲੱਗਦਾ ਕਿ ਜਿਵੇਂ academics 'ਤੇ ਬਹੁਤ ਜ਼ਿਆਦਾ focus ਹੁੰਦਾ, ਤਾਂ ਉਹਨਾਂ ਨੂੰ ਲੱਗਦਾ ਕਿ ਤੁਸੀਂ excel ਹੀ ਕਰਨਾ, you know, even 98% ਕਿਉਂ 2% ਕਿੱਥੇ ਗਏ, right? So ਉਹ ਮੈਨੂੰ ਲੱਗਦਾ ਕਿ ਜਦੋਂ ਆਪਾਂ ਨਵਾਂ ਸਕੂਲ year start ਕਰਦੇ ਹਾਂ, then
ਉਹ ਹੁੰਦਾ ਕਿ ਇੱਕ ਤਾਂ ਤੁਸੀਂ ਪਹਿਲਾਂ ਹੀ ਇੰਨੇ ਡਰੇ ਹੁੰਦੇ ਹੋ ਐਜ਼ ਸਟੂਡੈਂਟਸ ਐਜ਼ ਕਿਡਸ ਰਾਈਟ ਵੀ ਤੁਹਾਡਾ ਪਤਾ ਨਹੀਂ ਟੀਚਰ ਕੌਣ ਹੋਊਗਾ ਬੱਚੇ ਕਿੱਦਾਂ ਦੇ ਹੋਣੇ ਆ ਜਾਂ ਹਾਊ ਆਰ ਦ ਐਕਸਪੀਰੀਅੰਸ ਗੋਨਾ ਬੀ ਲਾਈਕ ਐਂਡ ਉੱਤੋਂ ਤੁਹਾਡੇ 'ਤੇ ਪ੍ਰੈਸ਼ਰ ਤੁਹਾਡੇ ਰਿਸ਼ਤੇਦਾਰਾਂ ਦਾ ਪ੍ਰੈਸ਼ਰ ਯੂ ਆਰ ਜਸਟ ਲਾਈਕ ਵਿਦਨ ਆਲ ਆਫ ਦੈਟ ਸਰਾਊਂਡਡ ਇਨ ਦੈਟ ਬਟ ਦੈਨ ਤੁਸੀਂ ਉਹਦੇ ਬਾਰੇ ਬੋਲ ਵੀ ਨਹੀਂ ਸਕਦੇ ਤੇ ਜੇ ਤੁਸੀਂ ਸੰਗਾਊ ਹੈ ਤਾਂ ਇਸ ਗੱਲੋਂ ਵੀ ਪੈਰੈਂਟ ਔਖੇ ਹੁੰਦੇ ਵੀ ਤੂੰ ਸੰਗਦਾ ਕਿਉਂ ਹੈ ਬਾਕੀ ਬੱਚੇ ਤੇ ਬਹੁਤ ਮਤਲਬ ਖੁੱਲ੍ਹ ਕੇ ਗੱਲ ਕਰ ਰਹੇ ਨੇ ਕਰਦੇ ਆ ਤੇ ਜਿਹੜਾ ਵਿਚਾਰਾ ਪਹਿਲਾਂ ਹੀ ਕਮਜ਼ੋਰ ਹੈ ਜਾਂ ਥੋੜ੍ਹਾ ਜਿਹਾ ਸ਼ਾਈ ਨੇਚਰ ਵਾਲਾ ਉਹਦੇ ਤੁਸੀਂ ਹੋਰ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੇ ਹੋ ਟਰੂ ਯਾ ਐਂਡ ਆਈ ਥਿੰਕ ਆਪਣੇ ਹੁਣ ਕਰਨ ਲੱਗ ਗਏ ਬਟ ਪਹਿਲਾਂ ਮੈਂਟਲ ਹੈਲਥ ਬਾਰੇ ਸਟਰੈਸ ਐਂਗਜ਼ਾਈਟੀ ਬਾਰੇ ਵੀ ਨਹੀਂ ਇੰਨੀ ਗੱਲ ਹੁੰਦੀ ਸੀਗੀ ਸੋ ਉਹ ਵੀ ਬੱਚੇ ਫਿਰ ਡਰ ਜਾਂਦੇ ਸੀਗੇ ਕਿ ਮੈਨੂੰ ਇਹ ਗੱਲ ਕਹਿਣੀ ਚਾਹੀਦੀ ਆ ਔਰ is it just me maybe ਮੇਰੇ 'ਚ ਕੋਈ ਇਸ਼ੂ ਆ ਕਿਉਂਕਿ ਪੇਰੈਂਟਸ ਨਹੀਂ ਸੁਣਦੇ ਜਾਂ ਸੁਣਦੇ ਆ ਬਟ ਸਮਝਦੇ ਨਹੀਂ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਟਸ ਜਸਟ ਇਨ ਯੋਰ ਹੈਡ ਤੈਨੂੰ ਲੱਗਦਾ ਵੀ ਯੂ ਆਰ ਜਸਟ ਮੇਕਿੰਗ ਅਪ ਸਿਨੈਰੀਓਜ਼ ਵੇਅਰਐਜ਼ ਉਹ ਬੱਚਾ ਐਵਰੀ ਡੇ ਉਹਨਾਂ ਸਟਰਗਲ ਕਰ ਰਿਹਾ ਸੋ ਆਈ ਥਿੰਕ ਅੰਡਰਸਟੈਂਡਿੰਗ ਵੀ ਜਵਾਕ ਜਾਂ ਕਿੱਥੋਂ ਕਿਹੜੇ ਪਰਸਪੈਕਟਿਵ ਤੋਂ ਆ ਰਿਹਾ ਕਿਹੜੇ ਕੰਟੈਕਸਟ ਤੋਂ ਆ ਰਿਹਾ ਦੈਟਸ ਰੀਲੀ ਰੀਲੀ ਇੰਪੋਰਟੈਂਟ ਫॉर ਪੇਰੈਂਟਸ ਟੂ ਤੁਹਾਡੀ ਸਾਰੀ ਗੱਲਬਾਤ ਤੋਂ ਬਾਅਦ ਮੈਨੂੰ ਲੱਗਦਾ ਸਭ ਤੋਂ ਵੱਧ ਅਸਲ ਦੇ ਵਿੱਚ ਗੱਲਬਾਤ ਹੋਣੀ ਹੀ ਪੇਰੈਂਟਸ ਨਾਲ ਚਾਹੀਦੀ ਹੈ ਮੈਨੂੰ ਲੱਗਦਾ ਇਟਸ ਟਰੂ ਬਿਕਾਜ਼ ਬੱਚਾ ਤਾਂ ਚਲੋ ਬੱਚਾ ਹੀ ਆ ਰਾਈਟ ਬਟ ਜਿਹੜਾ ਮੈਚਿਓਰ ਜ਼ਿਆਦਾ ਉਸ ਹਾਊਸ ਹੋਲਡ ਵਿੱਚ ਉਹ ਪੇਰੈਂਟ ਆ ਉਹਨਾਂ ਨੂੰ ਪਤਾ ਕਿ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ ਹਾਊ ਟੂ ਗਾਈਡ ਦੈਮ ਦ ਬੈਸਟ ਸੋ ਆਈ ਥਿੰਕ ਔਨ ਅ ਪੇਰੈਂਟ ਫॉर ਸ਼ੋਰ ਬੱਚਿਆਂ 'ਤੇ ਹੁੰਦੀ ਆ ਬਟ ਪੇਰੈਂਟ ਦੀ ਜ਼ਿਆਦਾ ਰਿਸਪੋਂਸੀਬਿਲਿਟੀ ਆ ਵੀ ਤੁਸੀਂ ਸਮਝੋ ਅਤੇ ਫਿਰ ਸਮਝਾਓ ਪਹਿਲਾਂ ਐਟਲੀਸਟ ਬੱਚੇ ਨੂੰ ਸਮਝੋ ਵੀ ਵਾਈ ਆਰ ਦੇ ਫੀਲਿੰਗ ਦੈਟ ਤੁਸੀਂ ਉਹਨਾਂ ਪ੍ਰੋਸੈਸ ਵਿੱਚ ਇਨਵੋਲਵਡ ਰਹੋ ਅੱਛਾ ਇੱਕ ਹੋਰ ਚੀਜ਼ ਇਹ ਵੀ ਤੁਸੀਂ ਆਪਣੇ ਐਕਸਪੀਰੀਅੰਸ ਦੱਸੋ ਬਾਕੀ ਜਿਹੜੀ ਐਕਸਪਰਟ ਰਾਏ ਉਹ ਆਪਾਂ ਬਾਅਦ 'ਚ ਕਰਾਂਗੇ ਕਿ ਜਿਹੜੇ ਪੈਰੈਂਟਸ ਦਾ ਹੁੰਦਾ ਜਿਵੇਂ ਕਿ ਮਦਰਸ ਦਾ ਖਾਸ ਕਰਕੇ ਹੁੰਦਾ ਉਹਨਾਂ ਨੂੰ ਬਹੁਤ ਫਿਕਰ ਹੁੰਦਾ ਵੀ ਬੱਚਾ ਖਾ ਲਏ ਵੱਧ ਤੋਂ ਵੱਧ ਖਾ ਲਏ ਅਤੇ ਉਹਨੂੰ ਬਹੁਤ ਜ਼ਿਆਦਾ ਫਿਕਰ ਲੱਗਿਆ ਰਹਿੰਦਾ ਅਤੇ ਜਦੋਂ ਹੁਣ ਬੱਚੇ ਨੇ ਸਕੂਲ ਜਾਣਾ ਤਾਂ ਉਹਨਾਂ ਨੂੰ ਉਹਦੇ ਲੰਚ ਵਗੈਰਾ ਦਾ ਰਹਿੰਦਾ ਪੈਰੈਂਟਸ ਕੁਛ ਤੁਹਾਨੂੰ ਹੋਰ ਚੀਜ਼ਾਂ ਦੇ ਕੇ ਭੇਜਣਾ ਚਾਹੁੰਦੇ ਹੋ ਸਟੂਡੈਂਟ ਬੱਚੇ ਥੋੜ੍ਹਾ ਜਿਹਾ ਚਾਹੁੰਦੇ ਨੇ ਵੀ ਮੈਂ ਇਹ ਚੀਜ਼ ਨਹੀਂ ਲਿਜਾਣੀ ਮੈਂ ਇਹ ਚੀਜ਼ ਲੈ ਕੇ ਜਾਣੀ ਆ ਐਗਜ਼ੈਕਟਲੀ ਜਿਹੜੇ ਹੁਣ ਇੱਥੇ ਅਸੀਂ ਕੋਈ ਡਾਕਟਰ ਜਾਂ ਹੋਰ ਲੈ ਕੇ ਆਏ ਉਹਨਾਂ ਨੇ ਕੁਛ ਆਪਣੀ ਰਾਏ ਦੇਣੀ ਹੈ ਇਹ ਜਿਹੜੀ ਸਟਰਗਲ ਹੈ ਇਹਦੇ 'ਚ ਤੁਸੀਂ ਆਪਣੇ ਐਕਸਪੀਰੀਅੰਸ ਜੋ ਦੱਸੋ ਬੱਚੇ ਦੇ ਤੋਂ ਇੱਕ ਸਟੂਡੈਂਟ ਦੇ ਤੌਰ 'ਤੇ ਤੁਹਾਡੇ ਮਨ 'ਚ ਕੀ ਚੱਲ ਰਿਹਾ ਹੁੰਦਾ ਆਈ ਥਿੰਕ ਐਜ਼ ਕਿਡ ਮੈਨੂੰ ਵੀ ਲੱਗਦਾ ਸੀਗਾ ਕਿ ਪੀਅਰ ਪ੍ਰੈਸ਼ਰ ਬਹੁਤ ਹੁੰਦਾ ਕਿ ਬਾਕੀ ਕੀ ਲੈ ਕੇ ਆਏ ਨੇ ਬਹੁਤ ਬੱਚੇ ਪੀਜ਼ਾ ਲੈ ਆਉਂਦੇ ਨੇ ਬਹੁਤ ਬੱਚੇ ਯੂ ਨੋ ਅਲੱਗ-ਅਲੱਗ ਤਰ੍ਹਾਂ ਦਾ ਐਵਰੀ ਡੇ ਫੂਡ ਲੈ ਕੇ ਆਉਂਦੇ ਨੇ ਅਤੇ ਐਜ਼ ਅ ਚਾਈਲਡ ਆਈ ਆਲਵੇਜ਼ ਵਾਂਟ ਮਾਈ ਮਦਰ ਟੂ ਕੁਕ ਮੀ ਸਮਥਿੰਗ ਡਿਫਰੈਂਟ ਐਵਰੀ ਡੇ ਮੈਂ ਨਹੀਂ ਚਾਹੁੰਦੀ ਵੀ ਮੈਂ ਐਵਰੀ ਡੇ ਪਰੌਂਠੇ ਲੈ ਕੇ ਜਾਵਾਂ ਔਰ ਯੂ ਨੋ ਉਹ ਵੀ ਅਚਾਰ ਨਾਲ ਐਗਜ਼ੈਕਟਲੀ ਐਂਡ ਦੈਨ ਉਹਦੇ ਅਲੱਗ ਬੱਚੇ ਸਮਟਾਈਮਜ਼ ਈਵਨ ਗੈਟ ਬੁਲੀਡ ਰਾਈਟ ਦੇਰ ਲਾਈਕ ਵੀ ਵਾਈ ਇਜ਼ ਯੂਰ ਫੂਡ ਸਮੈਲਿੰਗ ਆਲਦੋ ਆਪਣੇ ਕਲਚਰ ਵਿੱਚ ਇਟਸ ਸੱਚ ਅ ਗੁੱਡ ਫ੍ਰੈਗਰੈਂਸ ਬਟ ਬਾਹਰ ਜਾ ਕੇ ਉਹ ਕਹਿੰਦੇ ਨੇ ਕਿ ਸਮੈਲ ਕਰਦਾ ਸਟਿੰਕ ਕਰਦਾ ਰਾਈਟ ਸੋ ਐਜ਼ ਅ ਚਾਈਲਡ ਮੈਨੂੰ ਵੀ ਹੁੰਦਾ ਸੀਗਾ ਕਿ ਨਹੀਂ ਆਈ ਵਾਂਟ ਸਮਥਿੰਗ ਜਿਹੜਾ ਫਿਟ ਇਨ ਕਰ ਜੇ ਬਈ ਜਿਹੜਾ ਬਾਕੀਆਂ ਲਈ ਵੀ ਨੋਰਮਲ ਹੋਵੇ ਬਟ ਮੈਨੂੰ ਵੀ ਵਧੀਆ ਲੱਗੇ ਬਟ ਐਟ ਦ ਸੇਮ ਟਾਈਮ ਪੇਰੈਂਟਸ ਨੂੰ ਲੱਗਦਾ ਵੀ ਨਹੀਂ ਯੂ ਹੈਵ ਟੂ ਈਟ ਹੈਲਥੀ ਐਂਡ ਹੈਲਥੀ ਆਪਣੇ ਤਾਂ ਰੋਟੀ ਹੁੰਦੀ ਆ ਮੇਨਲੀ ਰਾਈਟ ਸੋ ਐਜ਼ ਅ ਚਾਈਲਡ ਆਈ ਐਮ ਵੈਰੀ ਅਪਸੈਟ ਕਿ ਮੇਰੀ ਕਾਹਤੋਂ ਨਹੀਂ ਗੱਲ ਸੁਣਦੇ ਵਾਈ ਆਰ ਦੇ ਨਾਟ ਲਿਸਨਿੰਗ ਟੂ ਵਟ ਆਮ ਸੇਇੰਗ ਅਤੇ ਉਸ ਚੀਜ਼ ਵੱਲੋਂ ਵੀ ਆਈ ਥਿੰਕ ਰਾਦਰ ਦੈਨ ਸੇਇੰਗ ਕਿ ਤੈਨੂੰ ਤਾਂ ਆਹੀ ਲਿਜਾਣਾ ਪੈਣਾ ਪੇਰੈਂਟਸ ਸ਼ੁੱਡ ਬੀ ਲਾਈਕ ਕਿਉਂ ਕਹਿ ਰਿਹਾ ਇੱਦਾਂ ਰਾਈਟ ਬੱਚਾ ਕਿੱਥੋਂ ਕਿਹੜੇ ਕੰਟੈਕਸਟ ਤੋਂ ਇਹ ਬੋਲ ਰਿਹਾ ਸੋ ਆਈ ਵੁੱਡ ਵਾਂਟ ਟੂ ਫੀਲ ਹਰਡ as a child be at least media needs ਨੂੰ ਤੁਸੀਂ ਮਾੜਾ ਜਿਹਾ ਮੂਹਰੇ ਤਾਂ ਰੱਖੋ you at least think about them ਵੀ ਕੀ ਚੱਲ ਰਿਹਾ ਮੇਰੇ ਦਿਮਾਗ 'ਚ ਸਟੂਡੈਂਟ ਲਈ ਇੱਕ ਬੱਚੇ ਲਈ ਤੇ ਵੱਡੀ ਗੱਲ ਹੈ ਨਾ ਕਿ ਦੂਸਰੇ ਕੀ ਲੈ ਕੇ ਆਏ ਨੇ ਤੇ ਮੈਂ ਕੀ ਲੈ ਕੇ ਆਇਆ ਤੇ ਜੇ ਮੈਂ ਆਪਣੀ ਇਸ ਤਰ੍ਹਾਂ ਦੀ ਚੀਜ਼ ਕੱਢ ਕੇ ਖਾਊਂਗਾ ਤੇ ਦੂਸਰੇ ਮੇਰੇ ਬਾਰੇ ਕੀ ਸੋਚਣਗੇ ਹੈ ਨਾ ਇਸ ਚੀਜ਼ ਨੂੰ ਪੇਰੈਂਟਸ ਸ਼ਾਇਦ ਨਹੀਂ ਰਿਲੇਟ ਕਰਦੇ ਇਹਦੇ ਨਾਲ ਹਾਂਜੀ ਕਿਉਂਕਿ ਆਈ ਥਿੰਕ ਉਹਨਾਂ ਦੀ ਜਨਰੇਸ਼ਨ ਇੱਕ ਬਹੁਤ ਹੀ ਡਿਫਰੈਂਟ ਪਰਸਪੈਕਟਿਵ ਤੋਂ ਆਉਂਦੀ ਆ ਉਹਨਾਂ ਨੂੰ ਲੱਗਦਾ ਕਿ ਦੇ ਹੈਵ ਬਿਨ ਬੌਟ ਅਪ ਇਨ ਅ ਵੈਰੀ ਡਿਫਰੈਂਟ ਵੇ ਬਟ ਹੁਣ ਕੈਨੇਡੀਅਨ ਕਮਿਊਨਿਟੀ ਜਿਹੜੀ ਆ ਸਪੈਸ਼ਲੀ ਜਿਹੜੇ ਆਪਣੇ ਸਾਊਥ ਏਸ਼ੀਅਨ ਵਿੱਚ ਆ ਜਾਂਦੇ ਨੇ ਉਹਨਾਂ ਨੂੰ ਸਾਰਾ ਕੁਛ ਦੇਖਣਾ ਪੈਂਦਾ ਬੱਚਿਆਂ ਨੂੰ ਕਿ ਮੇਰੇ ਬਾਰੇ ਕੀ ਸੋਚਦੇ ਆ ਲੋਕ ਜਾਂ ਬੱਚੇ ਮੈਨੂੰ ਪਸੰਦ ਵੀ ਕਰਦੇ ਆ ਐਮ ਆਈ ਅ ਨਾਈਸ ਯੂ ਨੋ ਪਰਸਨ ਜਾਂ ਲੋਕ ਹਾਊ ਆਰ ਦੇ ਟਰੀਟਿੰਗ ਮੀ ਅਤੇ ਉਸ ਚੀਜ਼ ਨਾਲ ਪੇਰੈਂਟਸ ਨਹੀਂ ਰਿਲੇਟ ਕਰ ਪਾਉਂਦੇ ਉਹਨਾਂ ਨੂੰ ਨਹੀਂ ਪਤਾ ਵੀ ਸਕੂਲ 'ਚ ਕੀ ਚੱਲ ਰਿਹਾ ਉਹਨਾਂ ਨੂੰ ਲੱਗਦਾ ਵੀ ਪੜ੍ਹਨ ਜਾ ਰਹੇ ਹੋ 8 ਘੰਟੇ ਬਾਅਦ ਵਾਪਸ ਆ ਜਾਓ ਆ ਕੇ ਫਿਰ ਹੋਮਵਰਕ ਕਰ ਲਓ ਗੋ ਬੈਕ ਟੂ ਸਕੂਲ ਬਟ ਜਿਹੜਾ ਉਹ ਪ੍ਰੋਸੈਸ ਦੇ ਵਿੱਚ ਉਹ 8 ਘੰਟਿਆਂ ਦੇ ਵਿੱਚ ਬੱਚੇ ਜਿਹੜਾ ਗੋ ਥਰੂ ਹੁੰਦੇ ਨੇ ਉਹ ਬਹੁਤ ਇੰਪੋਰਟੈਂਟ ਆ ਵੀ ਪੇਰੈਂਟਸ ਐਟ ਲੀਸਟ ਉਹਨੂੰ ਪਰਸਪੈਕਟਿਵ 'ਚ ਤਾਂ ਰੱਖਣ ਦੇਖਣ ਕਿ ਬੱਚਾ ਦੇ ਮਨ ਵਿੱਚ ਚੱਲ ਕੀ ਰਿਹਾ ਰਾਈਟ ਐਜ਼ ਅ ਸਟੂਡੈਂਟ ਔਰ ਐਜ਼ ਅ ਚਾਈਲਡ ਆਈ ਕੈਨ ਡੈਫੀਨੇਟਲੀ ਰਿਲੇਟ ਵੀ ਮੈਨੂੰ ਪਤਾ ਕਿ ਕੀ ਸਟਰਗਲ ਹੁੰਦਾ ਜਿਹੜੇ 7-8 ਘੰਟੇ ਤੁਸੀਂ ਉੱਥੇ ਹੋ ਤੁਸੀਂ ਸਾਰਾ ਕੁਛ ਦੇਖਣਾ ਆਪਦਾ ਰਾਈਟ ਯੂ ਹੈਵ ਟੂ especially during lunch time like we said ਤੁਸੀਂ ਨਹੀਂ ਚਾਹੁੰਦੇ ਵੀ you pull up something ਜਿਹੜਾ ਬਾਕੀਆਂ ਨੂੰ ਲੱਗੇ ਕਿ ਤੁਸੀਂ ਫਿਰ ਲੁਕਾ ਕੇ ਖਾਣਾ ਚਾਹੋ ਜੇ ਵੀ ਹੋ ਸਕਦਾ ਹੈ ਵੀ ਕੋਈ ਬੱਚੇ ਮਾਂ ਬਾਪ ਨਹੀਂ ਮੰਨ ਰਹੇ ਉਹ ਰੋਜ਼ ਉਹੀ ਚੀਜ਼
ਬੰਨ੍ਹ ਕੇ ਦੇ ਰਹੇ ਨੇ ਅਤੇ ਫਿਰ ਬੱਚਾ ਹੋ ਸਕਦਾ ਇਸ ਕਰਕੇ ਖਾਵੇ ਹੀ ਨਾ ਸਿੱਟ ਵੀ ਆਉਂਦੇ ਨੇ, ਮੈਂ ਦੇਖਿਆ ਵੀ ਆ, ਅਤੇ ਉਹ ਨਹੀਂ ਲੈ ਕੇ ਜਾਣਾ ਚਾਹੁੰਦੇ ਵਾਪਸ ਬਿਕਾਜ਼ ਦੇ ਡੋਂਟ ਵਾਂਟ ਟੂ ਬੀ ਕੁਐਸਚਨਡ ਬਾਈ देयर ਮਮ ਵੀ ਤੂੰ ਕਿਉਂ ਨਹੀਂ ਖਾਧਾ ਜਾਂ ਲੈ ਕੇ ਆ ਗਿਆ, ਸੋ ਦੇ ਜਸਟ ਥਰੋ ਇਟ ਅਵੇ ਐਂਡ ਦੈਨ ਲੰਚ 'ਤੇ ਕਦੇ ਚਿਪਸ ਖਾ ਲੈਂਦੇ ਨੇ, ਕਦੇ ਜਸਟ ਅ ਸੋਡਾ, ਅਤੇ ਉਹਨਾਂ ਨੂੰ ਲੱਗਦਾ ਵੀ ਵੀਰ ਫਿਟਿੰਗ ਇਨ, ਵੀਰ ਗੁੱਡ, ਅਤੇ ਘਰ ਜਾ ਕੇ ਵੀ ਸਾਡੇ ਸਾਡੇ ਪੇਰੈਂਟਸ ਸਾਨੂੰ ਬੋਲਣਗੇ ਨਹੀਂ, ਇਸ ਲਈ ਸਿੱਟ ਜਾਓ। ਅਤੇ ਮੈਂ ਦੇਖਿਆ ਹੋਇਆ ਆਪ ਪਰਸਨਲੀ ਇਹ ਚੀਜ਼ਾਂ, ਅਤੇ ਮੈਨੂੰ ਲੱਗਦਾ ਵੀ ਵੀ ਨੀਡ ਟੂ ਡੂ ਸਮਥਿੰਗ। ਇਹ ਬੜੀ ਇੰਪੋਰਟੈਂਟ ਚੀਜ਼ ਹੈ ਜਿਹੜੀ ਪੈਰੈਂਟਸ ਨੂੰ ਸਮਝਣੀ ਚਾਹੀਦੀ ਹੈ। ਐਗਜ਼ੈਕਟਲੀ। ਕਈ ਵਾਰ ਅਸੀਂ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਜਾਂ ਸਾਨੂੰ ਕਿਸੇ ਨੇ ਦੱਸਤੀ ਸਮਝਾਤੀ, ਆਪਣੀ ਜਿਹੜੀ ਮਰਜ਼ੀ ਆ ਅਸੀਂ ਬੱਚਿਆਂ 'ਤੇ ਥੋਪਣ ਦੀ ਕੋਸ਼ਿਸ਼ ਕਰਦੇ ਹਾਂ। ਬਿਲਕੁਲ। ਆਪਾਂ ਗੱਲਬਾਤ ਕੀਤੀ ਹੈ ਬੱਚਿਆਂ ਦੀ ਮਾਨਸਿਕ ਪਹਿਲਾਂ ਜਿਹੜੀ ਉਹਨਾਂ ਦੀ ਅਵਸਥਾ, ਜੋ ਕੁਛ ਉਹਨਾਂ ਦੇ ਅੰਦਰ ਚੱਲ ਰਿਹਾ, ਜਿਹੜਾ ਸਿਰਫ ਉਹਨਾਂ ਨੂੰ ਹੀ ਪਤਾ, ਬਾਹਰ ਵਾਲੇ ਨੂੰ ਨਹੀਂ ਦਿਸ ਰਿਹਾ। ਹੁਣ ਫਿਰ ਜਦੋਂ ਹੁਣ ਸਕੂਲ ਜਾਣਾ, ਸਕੂਲ ਜਿਹੜਾ ਮੇਨ ਪਰਪਜ਼ ਹੈ ਸਟੱਡੀ, ਅਤੇ ਉਹਦੇ 'ਚ ਨਵੇਂ ਗਏ ਸਟੂਡੈਂਟਸ ਵਾਸਤੇ ਚੈਲੰਜਸ ਵੀ ਬਹੁਤ ਹੋ ਸਕਦੇ ਨੇ, ਕਿਉਂਕਿ ਜਿਹੜਾ ਇੱਕ ਟੀਚਰ ਹੈ, ਟੀਚਰ ਦੇ ਸਾਹਮਣੇ ਤੇ ਇੱਕ ਬਹੁਤ ਵੱਡਾ ਗਰੁੱਪ ਹੈ, ਰਾਈਟ, ਉਹ ਸ਼ਾਇਦ ਇਕੱਲੇ ਨੂੰ ਉਹਨਾਂ ਧਿਆਨ ਨਾ ਦੇ ਸਕਦਾ ਹੋਏ। ਸੋ ਸਟੱਡੀ ਦੇ ਪੱਖ ਤੋਂ ਕਿਸ ਤਰ੍ਹਾਂ ਦੇ ਚੈਲੰਜਸ ਹੁੰਦੇ ਨੇ, ਸਪੈਸ਼ਲੀ ਜਦੋਂ ਨਵੇਂ ਤੁਸੀਂ ਸਕੂਲ ਜਾਣਾ ਸ਼ੁਰੂ ਕਰਦੇ ਹੋ? ਮੈਨੂੰ ਲੱਗਦਾ ਐਕੈਡੈਮਿਕਲੀ ਸਭ ਤੋਂ ਵੱਡਾ ਚੈਲੰਜ ਹੁੰਦਾ ਕਿ ਬੱਚਿਆਂ ਨੂੰ ਆਪਦੇ ਪੋਟੈਂਸ਼ੀਅਲ ਤੱਕ ਆਪਾਂ ਪਹੁੰਚਾਉਣ ਲਈ obviously we push them, right, as parents, even as teachers sometimes, but ਆਪਾਂ ਪੇਰੈਂਟਸ ਦੀ ਪਹਿਲਾਂ ਗੱਲ ਕਰਦੇ ਹਾਂ ਕਿ ਆਪਾਂ ਕਹਿੰਦੇ ਹਾਂ ਕਿ you just have to do your max, but ਉਹਦੇ ਵਿੱਚ ਜਿਹੜੀ ਪ੍ਰੋਸੈਸ ਜਾਂਦੀ ਆ ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਆ। ਸਮਟਾਈਮਸ ਇੱਕ ਬੱਚੇ ਨੂੰ ਇਕੱਲਾ ਇੱਕ ਦਿਨ ਹੀ ਚਾਹੀਦਾ ਹੁੰਦਾ to just fit in, and ਉਹਨਾਂ ਨੂੰ ਲੱਗਦਾ ਕਿ ਮੈਨੂੰ ਸਾਰਾ ਕੁਛ ਆਉਂਦਾ, I'm good, next day they're even ready for a quiz, but ਕਈ ਬੱਚਿਆਂ ਨੂੰ ਵੀਕਸ ਲੱਗ ਜਾਂਦੇ ਆ, ਈਵਨ ਮੰਥਸ ਵੀ ਲੱਗ ਜਾਂਦੇ ਆ to understand the very same concept ਜਿਹੜਾ ਇੱਕ ਬੱਚੇ ਨੂੰ ਇੱਕ ਦਿਨ 'ਚ ਸਮਝ ਆ ਗਿਆ। and I think that's the best part of students, ਉਹ ਹੁੰਦਾ ਕਿ ਤੁਸੀਂ ਡਾਈਵਰਸਿਟੀ ਬੱਚਿਆਂ ਵਿੱਚ ਕਿੰਨੀ ਆ, ਤੁਸੀਂ ਆਪਣੇ ਆਪ ਦੇ ਬੱਚੇ ਨੂੰ ਸਮਝੋ, ਰਾਈਟ, ਐਜ਼ ਟੀਚਰਸ ਟੂ ਯੂ ਕੈਨ ਡਿਜ਼ਾਈਨ ਵੇਰੀਅਸ ਪ੍ਰੋਗਰਾਮਸ ਵੀ ਚੱਲ ਠੀਕ ਆ, ਆਹ ਬੱਚੇ ਨੇ ਪਹਿਲਾਂ ਸਮਝ ਲਿਆ, ਮੇਬੀ ਆਈ ਡੋਂਟ ਨੀਡ ਟੂ ਫੋਕਸ ਐਜ਼ ਮਚ ਔਨ ਦਿਸ ਚਾਈਲਡ, ਬਟ ਦਿਸ ਚਾਈਲਡ ਡੈਫੀਨਿਟਲੀ ਨੀਡਸ ਮਾਈ ਸਪੋਰਟ। ਦੇਖੋ, ਇਹ ਬੜੀ ਇੰਪੋਰਟੈਂਟ ਗੱਲ ਹੈ, ਮੈਂ ਕਹਿੰਦਾ ਸਭ ਤੋਂ ਇੰਪੋਰਟੈਂਟ ਗੱਲ ਹੈ, ਸਪੈਸ਼ਲੀ ਜਦੋਂ ਆਪਾਂ ਆਪਣੇ ਕਲਚਰ 'ਚ ਗੱਲ ਕਰਦੇ ਹਾਂ, ਅਸੀਂ ਕੰਪੇਅਰ ਬਹੁਤ ਕਰਦੇ ਹਾਂ ਬੱਚਿਆਂ ਨੂੰ। ਹਰ ਸਟੂਡੈਂਟ, ਹਰ ਬੱਚਾ ਡਿਫਰੈਂਟ ਹੈ। ਐਗਜ਼ੈਕਟਲੀ। ਕਿਸੇ ਬੱਚੇ ਦੀ ਲਰਨਿੰਗ ਸਲੋ ਹੋ ਸਕਦੀ ਹੈ, ਕਿਸੇ ਦੀ ਬਹੁਤ ਤੇਜ਼ ਹੋ ਸਕਦੀ ਹੈ, ਕਿਸੇ ਬੱਚੇ ਨੂੰ ਐਕਸਟਰਾ ਸਪੋਰਟ ਦੀ ਲੋੜ ਹੋ ਸਕਦੀ ਹੈ, ਕੋਈ ਸਟੂਡੈਂਟ ਇਹੋ ਜਿਹਾ ਹੋ ਸਕਦਾ ਉਹਨੂੰ ਥੋੜ੍ਹਾ ਜਿਹਾ ਹੀ ਸਮਝਾਇਆ ਉਹਨੇ ਸਮਝ ਲੈਣਾ। ਔਰ ਇਹਦੇ 'ਚ ਕੋਈ ਕੰਪਲੈਕਸ 'ਚ ਆਉਣ ਦੀ ਜ਼ਰੂਰਤ ਨਹੀਂ ਹੈ, ਇਹ ਕੁਦਰਤ ਵੱਲੋਂ ਹੈ। ਬਿਲਕੁਲ। ਅਤੇ ਹੋ ਸਕਦਾ ਜਿਨ੍ਹਾਂ ਨੂੰ ਐਕਸਟਰਾ ਹੈਲਪ ਦੀ ਲੋੜ ਹੈ ਉਹਨਾਂ ਨੂੰ ਐਕਸਟਰਾ ਹੈਲਪ ਦੇ ਦਿਓ, ਅਤੇ ਜਿਨ੍ਹਾਂ ਨੂੰ ਨਹੀਂ ਲੋੜ ਹੈ ਉਹਨਾਂ ਨੂੰ ਉਹ ਠੀਕ ਨੇ, ਉਹ ਚੱਲ ਰਹੇ ਨੇ। ਹਾਂਜੀ। ਸੋ ਮੇਰੇ ਖਿਆਲ ਹੈ ਜੀ ਇਹ ਗੱਲ ਵੀ ਰਿਅਲਾਈਜ਼ ਕਰ ਲੈਣ ਪੈਰੈਂਟਸ, ਅਤੇ ਉਹ ਥੋੜ੍ਹਾ ਜਿਹਾ ਰਿਲੈਕਸ ਹੋ ਸਕਦੇ ਨੇ, ਨਹੀਂ ਤਾਂ ਬਹੁਤ ਸਟਰੈਸ ਲੈਂਦੇ ਨੇ ਸਾਡੇ ਪੈਰੈਂਟਸ। ਹਾਂਜੀ, ਬਹੁਤ ਜ਼ਿਆਦਾ, ਐਸਪੈਸ਼ਲੀ ਜਦੋਂ ਆਪਾਂ ਵਿਦਇਨ ਆਰ ਫੈਮਲੀਜ਼ ਕੰਪੇਅਰ ਕਰਨ ਲੱਗ ਜਾਂਦੇ ਹਾਂ ਕਿ ਵੱਡੀ ਸਿਸਟਰ ਨੂੰ ਛੋਟੀ ਨਾਲ, ਜਾਂ ਬ੍ਰਦਰ ਨੂੰ ਐਸਪੈਸ਼ਲੀ ਆਪਣੀ ਸਿਸਟਰਸ ਨਾਲ ਕਰਨ ਲੱਗ ਜਾਂਦੇ ਹਾਂ, ਐਂਡ ਦੈਨ ਕਜ਼ਨਸ ਆ ਜਾਂਦੇ ਆ, ਪੇਰੈਂਟਸ ਜਸਟ ਸਟਾਰਟ ਟੈਲਿੰਗ ਯੂ ਕਿ oh, they are doing well, why can't you do the same? Because ਉਹ same ਨਹੀਂ ਹੈਗੇ, even twins ਵੀ same ਨਹੀਂ ਹੁੰਦੇ, let alone other children, right? So I think ਆਪਣੀ community ਨੂੰ ਜਾਂ ਆਪਣੇ parents ਨੂੰ ਇਹ ਸਮਝਣਾ ਬਹੁਤ ਜ਼ਰੂਰੀ ਆ ਕਿ if you start comparing, kids are just gonna think ਵੀ ਉਹ inferior ਨੇ, ਉਹਨਾਂ ਵਿੱਚ ਇੱਕ complex build ਹੋ ਜਾਂਦਾ ਵੀ ਸ਼ਾਇਦ ਸਾਡੇ 'ਚ ਬਹੁਤ ਜ਼ਿਆਦਾ ਕਮੀ ਆ, ਸ਼ਾਇਦ ਸਾਨੂੰ improve ਕਰਨਾ ਚਾਹੀਦਾ, whereas ਉਹਨਾਂ ਦੀ maybe learning process different ਆ। ਕਈ ਬੱਚੇ ਵਿਜ਼ੂਅਲਸ ਨਾਲ ਬਹੁਤ ਸਮਝਦੇ ਆ, ਕਈ ਬੱਚਿਆਂ ਨੂੰ ਉੱਦਾਂ ਹੀ ਸਮਝਾ ਦਿਓ, they're going to be fine. Some kids just take their time, they want to understand the concept completely, ਫਿਰ ਉਹਨਾਂ ਨੂੰ ਸਮਝ ਆਉਂਦਾ। ਕਈ ਬੱਚਿਆਂ ਨੂੰ ਮਾੜਾ ਦੱਸ ਦਿਓ, ਹਿੰਟ ਦੇ ਦਿਓ, and they're going to be fine, ਉਹਨਾਂ ਨੂੰ ਲੱਗਦਾ ਕਿ ਸਾਨੂੰ ਆ ਗਿਆ ਸਮਝ। ਵੈਸੇ ਵੀ ਦੇਖੋ, ਹੁਣ ਜਿਵੇਂ ਆਪਾਂ ਬੱਚਿਆਂ ਦੇ ਮਨ ਦੀ ਗੱਲ ਕਰ ਰਹੇ ਹਾਂ, ਤੁਸੀਂ ਵੀ ਆਪਣਾ ਥੋੜ੍ਹਾ ਜਿਹਾ, ਤੁਹਾਨੂੰ ਜ਼ਿਆਦਾ ਨਹੀਂ, ਥੋੜ੍ਹੇ ਜਿਹੇ ਕੁਝ ਸਾਲ ਪਹਿਲਾਂ ਜਾ ਕੇ ਤੁਸੀਂ ਆਪਣਾ ਯਾਦ ਕਰ, ਜਦੋਂ ਪੇਰੈਂਟਸ ਕੰਪੇਅਰ ਕਰਦੇ ਨੇ ਔਰ ਕਿਸੇ ਦੇ ਸਾਹਮਣੇ ਕੰਪੇਅਰ ਕਰਦੇ ਨੇ, ਜਾਂ ਕਿਸੇ ਦੇ ਸਾਹਮਣੇ ਨਾ ਵੀ ਕਰਨਾ, ਤਾਂ ਕਿਤੇ ਨਾ ਕਿਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਇਨਸਲਟਡ ਵੀ ਤਾਂ ਫੀਲ ਕਰਦੇ ਨੇ। ਬਿਲਕੁਲ, ਆਪਾਂ ਨੂੰ ਲੱਗਦਾ ਕਿ ਇਹਨਾਂ ਨੂੰ ਬੜਾ ਫਰਕ ਨਹੀਂ ਪੈਂਦਾ ਹੋਣਾ ਐਜ਼ ਪੇਰੈਂਟਸ, ਰਾਈਟ, ਵੀ ਛੋਟੇ ਜਿਹੇ ਨੇ ਵਟਐਵਰ, ਬਟ ਆਈ ਥਿੰਕ ਇਨਸਲਟ ਫੈਕਟਰ ਹਰੇਕ 'ਚ ਹੁੰਦਾ, ਈਵਨ ਇਫ ਯੂਰ ਅ ਚਾਈਲਡ, ਈਵਨ ਇਫ ਯੂਰ ਅ ਕਿਡ। ਐਜ਼ ਅ ਕਿਡ ਮੈਨੂੰ ਬਹੁਤ ਹੁੰਦਾ ਸੀਗਾ, ਜੇ ਮੈਨੂੰ ਕੋਈ ਮਾੜਾ ਜਿਹਾ ਕੁਛ ਕਹਿ ਦੇ, ਆਈ ਵਾਜ਼ ਲਾਈਕ ਵੀ ਮੈਨੂੰ ਕਿਉਂ ਬੋਲਿਆ ਜਾ ਰਿਹਾ ਇੱਦਾਂ, ਮੇਰੀ ਇਨਸਲਟ, ਮੈਨੂੰ ਐਂਬੈਰਸ ਕਾਹਤੋਂ ਕੀਤਾ ਜਾ ਰਿਹਾ, ਰਾਈਟ। ਹੁਣ ਤਾਂ ਉਹਨਾਂ ਚੀਜ਼ਾਂ ਦਾ ਐਕਸਪੋਜ਼ਰ ਹੀ ਬਹੁਤ ਜ਼ਿਆਦਾ, ਹੁਣ ਤਾਂ ਬੱਚਿਆਂ ਨੂੰ ਸਮਝ ਆਉਂਦੀ ਹੈ ਵੀ ਮੈਨੂੰ ਕਿੱਥੇ ਅਪਰੀਸ਼ੀਏਟ ਕੀਤਾ ਗਿਆ, ਕਿੱਥੇ ਐਂਬੈਰਸ ਕੀਤਾ ਗਿਆ। ਸੋ ਆਈ ਥਿੰਕ ਜੇ ਤੁਸੀਂ ਓਪਨਲੀ, ਪਬਲਿਕਲੀ ਆਪਦੇ ਬੱਚੇ ਨੂੰ ਮਾੜਾ ਜਿਹਾ ਵੀ ਕੁਛ ਕਹਿੰਦੇ ਹੋ, ਉਹਨਾਂ ਨੂੰ ਇਨਸਲਟਿੰਗ ਲੱਗਣਾ ਕਿ ਮੈਨੂੰ ਕਿਉਂ ਕੰਪੇਅਰ ਕੀਤਾ। ਆਈ ਐਮ ਡੂਇੰਗ ਮਾਈ ਬੈਸਟ, ਰਾਈਟ, ਐਜ਼ ਅ ਚਾਈਲਡ ਆਈ ਐਮ ਲਿਟਰਲੀ ਟਰਾਇੰਗ, ਬਟ ਤੁਸੀਂ ਪੇਰੈਂਟਸ ਵੱਲੋਂ ਜੇ ਤੁਸੀਂ ਪਬਲਿਕਲੀ ਐਜ਼ ਇਨ ਅ ਫੈਮਲੀ, ਕੋਈ ਫੈਮਲੀ ਗੈਦਰਿੰਗ ਵਿੱਚ ਕਹਿ ਤਾ ਕਿ ਇਹਦੇ ਤਾਂ ਨੰਬਰ ਨਹੀਂ ਆਉਂਦੇ, ਰਾਈਟ, ਦੈਟਸ ਵੈਰੀ ਇਨਸਲਟਿੰਗ, ਦੈਟਸ ਵੈਰੀ ਡਿਮੀਨਿੰਗ। ਅਤੇ ਆਈ ਥਿੰਕ ਦੈਟਸ ਇਟਸ ਰੀਅਲੀ ਇੰਪੋਰਟੈਂਟ ਟੂ ਅੰਡਰਸਟੈਂਡ ਵੀ ਬੱਚੇ ਨੂੰ ਵੀ ਸਮਝੋ, ਰਾਈਟ, ਉਹਨੂੰ ਤੁਸੀਂ
ਪ੍ਰਾਈਵੇਟ 'ਚ ਕਹਿ ਦਿਓ ਵੀ ਹਾਂ ਵੀ ਤੂੰ ਹੋਰ ਮਿਹਨਤ ਕਰ ਰਾਈਟ rather than comparing ਵੀ ਨਹੀਂ ਤੈਨੂੰ ਤਾਂ ਇੱਦਾਂ ਹੀ ਕਰਨਾ ਚਾਹੀਦਾ it just sounds very demeaning. ਦੇਖੋ ਵੈਸੇ ਵੀ ਕੋਈ ਬੱਚਾ ਆਇਨਸਟੀਨ ਹੋ ਸਕਦਾ ਤੇ ਕੋਈ ਬੱਚਾ ਐਲਨ ਮਸਕ ਹੋ ਸਕਦਾ ਕੋਈ ਬੱਚਾ ਹੋ ਸਕਦਾ ਇਹ ਕਿਸੇ ਚੀਜ਼ 'ਚ ਨਾ ਹੋਏ ਬਿਲਕੁਲ ਸਿੰਪਲ ਬੱਚਾ ਹੋਏ ਹਾਂਜੀ ਪਰ ਹਰ ਬੱਚਾ ਇਕੁਅਲ ਲਵ ਡਿਜ਼ਰਵ ਕਰਦਾ ਟਰੂ ਹੈ ਨਾ ਤੁਸੀਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਉਹਨਾਂ ਦੀ ਟੈਲੈਂਟ ਹੈ ਜਾਂ ਉਹਨਾਂ ਦੀ ਸਕਿੱਲ ਹੈ ਜਾਂ ਉਹਨਾਂ ਦੀ ਇਹਨਾਂ ਚੀਜ਼ਾਂ ਕਰਕੇ ਜੱਜ ਨਾ ਕਰੋ ਹੈ ਨਾ ਇਹ ਸਾਡੀ ਬਹੁਤ ਪ੍ਰੋਬਲਮ ਹੈ ਸਾਡੀ ਕਮਿਊਨਿਟੀ 'ਚ ਆਈ ਅਗਰੀ ਕਿਉਂਕਿ ਮੈਂ ਇਹ ਫਸਟ ਹੈਂਡ ਦੇਖਿਆ ਹੋਇਆ ਰਾਈਟ ਕਿ ਤੁਸੀਂ ਪਹਿਲੀ ਵਾਰੀ 'ਚ ਤੁਸੀਂ ਅਸੂਮ ਕਰ ਲੈਂਦੇ ਹੋ ਕਿ ਐਜ਼ ਪੇਰੈਂਟਸ ਵੀ ਨਹੀਂ ਯੂ ਨੋ ਮਾਈ ਚਾਈਲਡ ਇਜ਼ ਸੋ ਗੁੱਡ ਔਰ ਮਾਈ ਚਾਈਲਡ ਇਜ਼ ਨਾਟ ਡੂਇੰਗ ਸੋ ਵੈਲ ਦੈਨ ਤੁਸੀਂ ਉਹਨਾਂ ਚੀਜ਼ਾਂ ਵਿੱਚ ਹੀ ਵਧੀਆ ਆਉਂਦੇ ਹੋ ਕਿ yeah, you know, just comparing kids or just telling them ki you have to be like this, yeah, you have to be the next Einstein and stuff like that. However, kai bache player hunde ne, kai bache at the end sports vich bahut vadiya kar jande a, but we don't encourage that. We say ki nahi, just based on academics, this is where you are. ਨਾਲੇ ਤੁਹਾਨੂੰ ਕੀ ਪਤਾ ਹੈ ਮਤਲਬ ਕਿ ਇੱਕ ਬੱਚੇ ਨੇ ਆਇਨਸਟੀਨ ਬਣਨਾ ਤੇ ਇੱਕ ਬੱਚਾ ਗੁਰੂ ਨਾਨਕ ਦੇ ਪੇਰੈਂਟਸ ਨੂੰ ਲੱਗਦਾ ਸੀ ਇਹ ਕੁਝ ਨਹੀਂ ਕਰ ਰਹੇ ਹਾਂਜੀ ਪਰ ਜੋ ਕੁਝ ਉਹ ਬਣੇ ਨੇ ਸ਼ਾਇਦ ਨਾ ਕੋਈ ਆਇਨਸਟੀਨ ਬਣ ਸਕਦਾ ਨਾ ਕੋਈ ਬਿਲ ਗੇਟਸ ਬਣ ਸਕਦਾ ਬਿਲਕੁਲ ਹੈ ਨਾ ਇਸ ਕਰਕੇ ਤੁਹਾਨੂੰ ਬੱਚੇ ਦੇ ਪੋਟੈਂਸ਼ੀਅਲ ਦਾ ਕੀ ਪਤਾ ਬਿਲਕੁਲ ਸੋ ਤੁਸੀਂ ਆਈ ਥਿੰਕ ਐਜ਼ ਪੇਰੈਂਟਸ ਬਹੁਤ ਜ਼ਿਆਦਾ ਰਿਸਪੋਂਸੀਬਲ ਹੋ ਇਸ ਰੋਲ ਵਿੱਚ ਤੁਹਾਡਾ ਸਭ ਤੋਂ ਵੱਡਾ ਰੋਲ ਆ ਟੂ ਡਿਟਰਮਿਨ ਵੀ ਤੁਸੀਂ ਬੱਚੇ ਨੂੰ ਕਿੱਥੋਂ ਤੱਕ ਪੁਸ਼ ਕਰ ਸਕਦੇ ਹੋ ਅਤੇ ਫਿਰ ਕਿੱਥੇ ਉਹਨੂੰ ਇੰਡੀਪੈਂਡੈਂਸ ਦੇ ਸਕਦੇ ਹੋ ਵੀ ਓਕੇ ਵੀ ਰੀਲੀ ਐਕਸਪੈਕਟ ਯੂ ਟੂ ਡੂ ਦਿਸ ਬਟ ਐਟ ਦੀ ਐਂਡ ਆਫ ਦ ਡੇ ਵੀਰ ਵਿਥ ਯੂ ਇਨ ਦਿਸ ਪ੍ਰੋਸੈਸ ਤੁਸੀਂ ਇੱਕ ਵਾਰੀ ਉਹ ਕਹਿ ਦਿਓ ਆਈ ਥਿੰਕ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਆ ਕਿ ਬੱਚੇ ਨੂੰ ਪਤਾ ਆਈ ਹੈਵ ਅ ਬੈਕਅਪ ਯੂ ਨੋ ਮਾਈ ਪੇਰੈਂਟਸ ਆਰ ਬੈਕਿੰਗ ਮੀ ਅਪ ਅਤੇ ਉਸ ਚੀਜ਼ ਨਾਲ ਆਈ ਥਿੰਕ ਪਰਸਨਲ ਗਰੋਥ ਬਹੁਤ ਜ਼ਿਆਦਾ ਹੁੰਦੀ ਆ ਅਤੇ ਇਹਨਾਂ ਚੀਜ਼ਾਂ ਵਿੱਚ ਜਾਣਾ ਬੁਲੀਇੰਗ ਵਿੱਚ ਜਾਣਾ ਜਾਂ ਫਿਰ ਡਿਮੀਨਿੰਗ ਕਮੈਂਟਸ ਵਿੱਚ ਜਾਣਾ ਦੈਟ ਜਸਟ ਹਿੰਡਰਸ ਯੂਰ ਗਰੋਥ ਚਲੋ ਆਪਾਂ ਚਲੋ ਪ੍ਰੈਕਟੀਕਲ ਗੱਲ ਕਰੀਏ ਹੋ ਸਕਦਾ ਕਿ ਸਟੱਡੀਜ਼ ਦੇ ਵਿੱਚ ਸਕੂਲ 'ਚ ਬੱਚੇ ਨੂੰ ਆਪਣੇ ਕਿਸੇ ਸਬਜੈਕਟ 'ਚ ਕਿਸੇ ਵੀ ਉਹਦੇ 'ਚ ਥੋੜ੍ਹਾ ਐਕਸਟਰਾ ਹੈਲਪ ਦੀ ਲੋੜ ਹੈ ਤੁਸੀਂ ਹੁਣ ਇਹੀ ਕੰਮ ਕਰਦੇ ਹੋ ਹਾਂਜੀ ਅਤੇ ਇਹਦੇ 'ਚ ਹੁਣ ਮਤਲਬ ਇਹ ਕੋਈ ਇੱਕ ਮਹਿਸੂਸ ਕਰਨ ਦੀ ਥੋੜ੍ਹਾ ਲੋੜ ਹੈ ਵੀ ਇਹ ਵੀ ਮੇਰੇ ਵਾਲਾ ਬੱਚਾ ਸਾਡਾ ਇੰਨਾ ਜ਼ਿਆਦਾ ਇਹਨੂੰ ਹੈਲਪ ਦੀ ਲੋੜ ਹੈ ਥੋੜ੍ਹਾ ਜਿਹਾ ਧੱਕਾ ਲਾਉਣਾ ਪੈ ਰਿਹਾ ਇਹਨੂੰ ਜੇ ਲਾਉਣਾ ਪੈ ਵੀ ਰਿਹਾ ਕਿਸੇ ਨੂੰ ਤੇ ਇਹਦੇ 'ਚ ਕੋਈ ਵੱਡੀ ਗੱਲ ਥੋੜ੍ਹਾ ਨਾ ਹੀ ਕੋਈ ਆਈ ਥਿੰਕ ਸ਼ਰਮ ਵਾਲੀ ਗੱਲ ਆ ਕਿਉਂਕਿ ਤੁਸੀਂ ਤਾਂ ਆਪਦੇ ਵੱਲੋਂ ਸਗੋਂ ਇਨਵੈਸਟ ਕਰਨੇ ਹੋ ਉਹਨਾਂ ਦੇ ਫਿਊਚਰ ਵਿੱਚ ਰਾਈਟ ਤੁਸੀਂ ਚਾਹੁੰਦੇ ਹੋ ਕਿ ਦੇ ਰੀਚ ਦੇਅਰ ਮੈਕਸਿਮਮ ਪੋਟੈਂਸ਼ੀਅਲ ਬਟ ਕਈ ਵਾਰੀ ਬੱਚਿਆਂ ਨੂੰ ਪੁਸ਼ ਕਰਨਾ ਪੈਂਦਾ ਦੇ ਹੈਵ ਟੂ ਬੀ ਥਾਟ ਰਾਈਟ ਦੇ ਹੈਵ ਟੂ ਬੀ ਟੋਲਡ ਕਿ ਦਿਸ ਇਜ਼ ਹਾਊ ਦਿਸ ਇਜ਼ ਡਨ some people need help or some kids need help on quizzes ਉਹਨਾਂ ਨੂੰ ਲੱਗਦਾ ਵੀ ਅਸੀਂ ਕਿਵੇਂ ਤਿਆਰੀ ਕਰੀਏ ਕਿਹੋ ਜਿਹੇ ਕੁਐਸਚਨਸ ਐਕਸਪੈਕਟ ਕਰਨੇ ਚਾਹੀਦੇ ਆ ਟੈਸਟ ਵਿੱਚ ਐਗਜ਼ਾਮਸ ਵਿੱਚ ਅਤੇ ਆਈ ਥਿੰਕ ਉਹਦੇ ਵਿੱਚ ਹੈਲਪ ਲੈਣਾ ਕੋਈ ਮਾੜੀ ਗੱਲ ਨਹੀਂ ਹੈਗੀ ਦੇਖੋ ਇਹ ਤਾਂ ਚਲੋ ਬੱਚੇ ਨੇ ਅਸੀਂ ਆਪਣਾ ਪ੍ਰੋਫੈਸ਼ਨਲ ਲਾਈਫ 'ਚ ਦੇਖਾਂ ਜਿਹੜੇ ਕਿਸੇ ਆਫਿਸਿਸ ਦੇ ਵਿੱਚ ਆਪਣੇ ਹੁਣ ਤੱਕ ਦੇ ਤਜਰਬੇ 'ਚੋਂ ਬਹੁਤ ਸਾਰੇ ਤੁਹਾਡੇ ਕੋਲੀਗਸ ਹੁੰਦੇ ਨੇ ਤੁਹਾਡੇ ਟੀਮ ਮੈਂਬਰ ਹੁੰਦੇ ਨੇ ਇੱਕ ਹੁੰਦਾ ਇਹਨੇ ਇਸ਼ਾਰੇ ਨਾਲ ਸਮਝਾਉਣਾ ਕਿਸੇ ਇੱਕ ਨੂੰ ਉਹ ਇੱਕੋ ਹੀ ਗੱਲ 10 ਵਾਰ ਕਹਿਣੀ ਪੈਂਦੀ ਹੈ ਬਿਲਕੁਲ ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜਾ 10 ਵਾਰ ਕਹੇ ਤੋਂ ਗੱਲ ਸਮਝ ਆਉਂਦੀ ਹੈ ਉਹਦੀ ਕੋਈ ਕੰਟਰੀਬਿਊਸ਼ਨ ਨਹੀਂ ਹੁੰਦੀ ਜਾਂ ਉਹਦੀ ਕੋਈ ਖਾਸ ਉਹਦੇ ਅੰਦਰ ਵੀ ਕੁਛ ਸਪੈਸ਼ਲ ਹੁੰਦਾ ਬਿਲਕੁਲ ਐਂਡ ਆਈ ਥਿੰਕ ਮੇਬੀ ਉਹ ਤੁਹਾਡੀ ਟੀਮ ਨੂੰ ਕਿਸੇ ਹੋਰ ਤਰ੍ਹਾਂ ਸਪੋਰਟ ਕਰਦੇ ਹੋਣ ਰਾਈਟ ਔਰ ਰਿਸਰਚ ਪਰਸਪੈਕਟਿਵ ਤੋਂ ਬਹੁਤ ਵੱਡਾ ਯੂ ਨੋ ਮੇਬੀ ਕੰਟਰੀਬਿਊਸ਼ਨ ਕਰਦੇ ਹੋਣ ਸਿਮਿਲਰਲੀ ਆਈ ਥਿੰਕ ਵੀ ਕੈਨ ਸਰਕਲ ਬੈਕ ਦਿਸ ਟੂ ਸਕੂਲ ਮੇਬੀ ਉਹਨਾਂ ਨੂੰ ਸਕੂਲ ਵਿੱਚ ਨਾ ਇੰਨੀ ਹੈਲਪ ਮਿਲੀ ਹੋਵੇ ਦੈਟਸ ਵਾਈ ਦੇ ਆਰ ਨਾਓ ਸਟਰਗਲਿੰਗ ਪ੍ਰੋਫੈਸ਼ਨਲੀ ਟੂ I don't want to call it struggle, but sometimes ਜਿਹੜੇ ਲੋਕ ਜਦੋਂ ਆਪਣੇ ਪ੍ਰੋਫੈਸ਼ਨਸ ਵਿੱਚ ਜਾਂਦੇ ਆ ਉਹਨਾਂ ਨੂੰ ਵੀ ਥੋੜ੍ਹੀ ਬਹੁਤ ਹਿੰਡਰੈਂਸ ਹੁੰਦੀ ਆ ਵੀ ਮੈਂ ਹੈਲਪ ਮੰਗਾ ਜਾਂ ਮੈਂ ਨਾ ਮੰਗਾ what am I gonna be called, right? Should I ask questions or should I be expected to do it on my own? And if you circle back to school ਉਹ ਉੱਥੇ ਵੀ ਸੰਗਦੇ ਸੀਗੇ ਵੀ ਮੈਂ ਹੈਲਪ ਮੰਗਾ ਜਾਂ ਨਾ ਮੰਗਾ ਅਤੇ ਆਈ ਥਿੰਕ ਇਹ ਬਹੁਤ ਜ਼ਰੂਰੀ ਹੈ ਅਵੇਅਰਨੈਸ ਬਹੁਤ ਜ਼ਰੂਰੀ ਆ ਵੀ ਜੇ ਤੁਹਾਨੂੰ ਹੈਲਪ ਚਾਹੀਦੀ ਆ you must ask. You must tell the teachers or, you know, your peers ਕਿ ਮੈਨੂੰ ਆ ਨਹੀਂ ਸਮਝ ਆ ਰਿਹਾ help me in this. ਬਿਲਕੁਲ ਸਹੀ ਹੈ ਜੇ ਥੋੜ੍ਹਾ ਜਿਹਾ ਅਸੀਂ ਇਹਦੇ ਬਾਰੇ ਅਵੇਅਰ ਹੋ ਜਾਈਏ ਕਿ ਬੱਚਿਆਂ ਦਾ ਵੀ ਇੱਕ ਮਨ ਹੈ ਉਸ ਮਨ ਦੇ ਅੰਦਰ ਵੀ ਡਰ ਨੇ ਕੰਪਲੈਕਸਿਸ ਨੇ ਉਹ ਵੀ ਇਨਸਲਟਡ ਫੀਲ ਕਰਦਾ ਉਹ ਵੀ ਕੌਨਸ਼ੀਅਸ ਹੁੰਦਾ ਬਹੁਤ ਸਾਰੀਆਂ ਚੀਜ਼ਾਂ ਬਾਰੇ ਕਈ ਜ਼ਿਆਦਾ ਹੁੰਦੇ ਨੇ ਕਈ ਘੱਟ ਹੁੰਦੇ ਨੇ ਔਰ ਹਰ ਬੱਚਾ ਯੂਨੀਕ ਹੈ ਕੁਦਰਤ ਦਾ ਇੱਕ ਯੂਨੀਕ ਗਿਫਟ ਹੈ ਤੁਹਾਨੂੰ ਟਰੂ ਅਤੇ ਜੇ ਤੁਸੀਂ ਉਹਦੀ ਯੂਨੀਕਨੈਸ ਨੂੰ ਨਹੀਂ ਆਈਡੈਂਟੀਫਾਈ ਕਰੋਗੇ ਉਹਨੂੰ ਨਹੀਂ ਸਮਝੋਗੇ ਤਾਂ ਫਿਰ ਤੁਸੀਂ ਉਹਦੇ ਨਾਲ ਜ਼ਿਆਦਤੀ ਕਰੋਗੇ ਬਿਲਕੁਲ ਐਂਡ ਆਈ ਥਿੰਕ ਯੂ ਸਟਾਰਟ ਟੂ ਲੂਜ਼ ਦ ਕਿਡ you lose them to the system, you lose them to, you know, just the factor ਵੀ ਉਹਨਾਂ ਨੂੰ ਫਿਟ ਇਨ ਕਰਨਾ ਪੈਣਾ ਵੀ ਤੂੰ ਸੇਮ ਹੀ ਹੋਣਾ ਚਾਹੀਦਾ ਜਾਂ ਚਾਹੀਦੀ ਆ ਰਾਦਰ ਦੈਨ ਤੁਸੀਂ ਉਹਨਾਂ ਦਾ ਐਕਸਪਲੋਰ ਕਰੋ ਵੀ ਹਾਂ ਵੀ ਇਹਦੇ ਵਿੱਚ ਇਹੋ ਜਿਹਾ ਕੀ ਯੂਨੀਕ ਆ ਜਿਹੜਾ ਮੈਨੂੰ ਵੀ ਪੋਲਿਸ਼ ਕਰਨਾ ਚਾਹੀਦਾ ਔਰ ਜੇ ਤੁਹਾਨੂੰ ਓਬਵੀਅਸਲੀ ਗ੍ਰੇਡਸ ਮੈਟਰ ਅ ਲੋਟ ਸਕੂਲ ਬਹੁਤ ਜ਼ਿਆਦਾ ਮੈਟਰ ਕਰਦਾ ਬਟ ਐਟ ਦੀ ਐਂਡ ਆਫ ਦ ਡੇ ਜੇ ਬੱਚੇ ਨੂੰ ਹੈਲਪ ਚਾਹੀਦੀ ਆ ਉਹਨੂੰ ਦਿਓ ਉਹਨੂੰ
ਇਹ ਨਾ ਫੀਲ ਕਰਾਓ ਵੀ ਜੇ ਤੂੰ ਹੈਲਪ ਮੰਗੀ ਤਾਂ ਬਹੁਤ ਵੱਡੀ ਕੋਈ ਸ਼ਰਮ ਵਾਲੀ ਗੱਲ ਹੋ ਗਈ ਸਾਡੇ ਲਈ। ਆਈ ਡੋਂਟ ਥਿੰਕ ਸੋ। ਆਈ ਥਿੰਕ ਜੇ ਤੁਹਾਨੂੰ ਮਾੜਾ ਜਿਹਾ ਵੀ ਪੁਸ਼ ਨਾਲ ਤੁਸੀਂ ਅੱਗੇ ਵੱਧਦੇ ਹੋ, ਦੈਟਸ ਗ੍ਰੇਟ। ਅੱਜ ਆਪਾਂ ਗੱਲ ਕਰ ਰਹੇ ਹਾਂ ਅਤੇ ਅੱਜ ਟੀਚਰਸ ਡੇ ਵੀ ਹੈ। ਹਾਂਜੀ। ਸ਼ਿਵਮ ਸਿਪਰਾ ਇਹਨਾਂ ਦਾ ਮੈਸੇਜ ਹੈ, ਅਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਅਤੇ ਯਾਦ ਕਰਵਾਉਣ ਲਈ ਸ਼ਿਵਮ। ਅਤੇ ਆਪਾਂ ਸਾਰੇ ਇੱਕ ਦੂਜੇ ਤੋਂ ਸਿੱਖਦੇ ਹਾਂ। ਬਿਲਕੁਲ। ਜੈਦੀਪ ਸੈਣੀ ਕੀ ਲਿਖ ਰਹੇ ਹਾਂ ਜੀ ਕਿ ਜੇ ਅਗਰ ਕਹਿੰਦੇ ਇੱਥੋਂ ਦਾ ਸਕੂਲਿੰਗ ਸਿਸਟਮ ਇੰਨਾ ਰਿਫਾਈਨਡ ਐਂਡ ਔਰਗਨਾਈਜ਼ਡ ਹੈ ਤਾਂ ਇੱਥੇ ਬੱਚੇ ਫੋਰਨ ਗ੍ਰੈਜੂਏਟ ਨੂੰ ਕੰਪੀਟ ਕਿਉਂ ਨਹੀਂ ਕਰ ਪਾਉਂਦੇ। ਲੰਬੀ ਡਿਬੇਟ ਹੈ, ਆਪਾਂ ਗਲਤ ਪਾਸੇ ਚੱਲ ਜਾਂਗੇ। ਅਸੀਂ ਸਕੂਲਾਂ ਬਾਰੇ ਗੱਲਬਾਤ ਕਰਦੇ ਹਾਂ। ਅਤੇ ਹੋਰ ਕੋਈ ਤੁਸੀਂ ਆਖਰ ਦੇ 'ਚ ਕੁਛ ਚੀਜ਼ ਮਹਿਸੂਸ ਕਰਦੇ ਹੋ ਜਿਹੜੀ ਰਹਿ ਗਈ, ਕਿਉਂਕਿ ਜ਼ਿਆਦਾ ਗੱਲ ਤਾਂ ਸਾਡੀ ਸਟੂਡੈਂਟਸ ਦੇ ਮਨ ਦੇ ਪੱਖ ਤੋਂ। ਹਾਂਜੀ। ਅਤੇ ਥੋੜ੍ਹਾ ਬਹੁਤ ਪੈਰੈਂਟਸ ਉਹਦੇ ਬਾਰੇ ਅਵੇਅਰ ਹੋਣ ਜਾਂ ਥੋੜ੍ਹਾ ਜਿਹਾ ਜ਼ਿਆਦਾ ਸੈਂਸਿਟਿਵ ਹੋਣ ਤਾਂ ਉਹਦੇ ਨਾਲ ਉਹਨਾਂ ਨੂੰ ਜ਼ਿਆਦਾ ਅਸੀਂ ਮਤਲਬ ਪਿਆਰ ਨਾਲ ਡੀਲ ਕਰ ਸਕਦੇ ਹਾਂ। ਬਿਲਕੁਲ। ਆਈ ਥਿੰਕ ਇੱਕ ਕਮਿਊਨੀਕੇਸ਼ਨ ਹੀ ਆ, ਰਾਈਟ, ਫਰਮ ਪੇਰੈਂਟ to the child to the parent and then to the teacher, or ਜਿਹੜੇ ਤੁਸੀਂ ਸਾਈਡ 'ਤੇ ਹੈਲਪ ਲੈਂਦੇ ਹੋ, ਰਾਈਟ। ਜੇ ਤੁਹਾਨੂੰ ਐਜ਼ ਅ ਪੇਰੈਂਟ ਪਤਾ ਵੀ ਵੇਅਰ ਯੂਰ ਚਾਈਲਡਸ ਐਟ, ਜੇ ਤੁਸੀਂ ਉਹਨਾਂ ਨਾਲ ਮਾੜਾ ਮੋਟਾ ਇਨ ਟੱਚ ਰਹਿੰਦੇ ਹੋ, ਯੂ ਆਸਕ ਦੈਮ ਓ ਹਾਊ ਵਾਜ਼ ਯੂਰ ਡੇ, ਰਾਈਟ, ਵੀ ਤੁਸੀਂ ਕੀ ਕੀਤਾ ਸਕੂਲ ਵਿੱਚ, ਕੀ ਹੋਮਵਰਕ ਆ, ਐਂਡ ਤੁਹਾਨੂੰ ਥੋੜ੍ਹਾ ਜੱਜਮੈਂਟ ਹੋਣ ਲੱਗ ਜਾਂਦੀ ਆ ਵੀ ਬੱਚਾ ਕਿੱਥੇ ਸਟਰਗਲ ਕਰਦਾ। ਦੇਅਰ ਇਜ਼ ਐਬਸੋਲੂਟਲੀ ਨੋ ਸ਼ੇਮ ਇਨ ਟੇਕਿੰਗ ਮੋਰ ਹੈਲਪ, ਰਾਈਟ। ਇਹ ਅਵੇਅਰਨੈਸ ਹੀ ਆ, ਇਹ ਆਈ ਥਿੰਕ ਇੱਕ ਬਹੁਤ ਵੱਡਾ ਟੋਪਿਕ ਕਹਿ ਲਓ ਇਹਨੂੰ, ਰਾਈਟ, ਕਿ ਪੇਰੈਂਟਸ ਨੂੰ ਥੋੜ੍ਹਾ ਜਿਹਾ ਹੋਣਾ ਚਾਹੀਦਾ ਕਿ ਜੇ ਮੇਰੇ ਜਵਾਕ ਨੂੰ ਪੁਸ਼ ਕਰਕੇ ਮੈਂ ਜਾਂ ਬਾਹਰੋਂ ਐਕਸਟਰਨਲ ਹੈਲਪ ਜ਼ਿਆਦਾ ਲੈ ਕੇ ਆਈ ਕੈਨ ਗੈਟ ਦੈਮ ਟੂ ਰੀਚ ਦੇਅਰ ਮੈਕਸਿਮਮ ਪੋਟੈਂਸ਼ੀਅਲ, ਇਟਸ ਆਲ ਗੁੱਡ। ਬਹੁਤ ਸ਼ੁਕਰੀਆ ਜੀ, ਥੈਂਕ ਯੂ। ਬਹੁਤ ਅੱਛੀਆਂ ਲੱਗੀਆਂ ਤੁਹਾਡੇ ਨਾਲ ਗੱਲਾਂ ਬਾਤਾਂ, ਤੁਸੀਂ ਅੱਛੀਆਂ ਗੱਲਾਂ ਕੀਤੀਆਂ ਅਤੇ ਬਹੁਤ ਮਿਹਰਬਾਨੀ। ਥੈਂਕ ਯੂ ਸੋ ਮਚ।